ਗਾਇਕੀ ਦੇ ਇੰਨੇ ਦਹਾਕਿਆਂ ਦੇ ਸਫ਼ਰ ਦੇ ਵਿੱਚ ਦੁਗਾਣੇ ਗਾਏ, ਇਕੱਲਿਆਂ ਗੀਤ ਗਾਏ ਜਿਹਨੂੰ ਸੋਲੋ ਕਹਿੰਦੇ ਆ, ਸਟੇਜਾਂ 'ਤੇ ਹਜ਼ਾਰਾਂ ਦੀ ਗਿਣਤੀ 'ਚ ਪੇਸ਼ਕਾਰੀਆਂ ਕੀਤੀਆਂ, ਪਰ ਉਮਰ ਦੇ ਇਸ ਪੜਾਅ ਦੇ ਉੱਤੇ ਕਦੇ ਕਿਸੇ 1, 2, 5, 7 ਗੀਤਾਂ ਦੇ ਲਈ ਅਫਸੋਸ ਨਹੀਂ ਹੋਇਆ ਕਦੇ ਕਿ ਜੇਕਰ ਆਹ ਗੀਤ ਨਾ ਗਾਉਂਦੇ ਉਸ ਵੇਲੇ ਤਾਂ ਵੀ ਸਰ ਜਾਣਾ ਸੀ? ਕੋਈ ਹੈ ਇਹੋ ਜਿਹਾ? ਕਦੇ ਕਿਸੇ ਨੇ ਆ ਕੇ ਨਹੀਂ ਤੁਹਾਨੂੰ ਕਿਹਾ ਵੀ ਤੁਹਾਡਾ ਆਹ ਵਾਲਾ ਗੀਤ ਨਹੀਂ ਸੀ ਥੋੜ੍ਹਾ ਜਿਹਾ ਸਾਨੂੰ ਰੜਕਦਾ? ਕਦੇ ਕਿਸੇ ਨੇ? ਅਸੀਂ ਲੋਕਾਂ ਨੂੰ ਅੱਛੀ ਪ੍ਰੈਜੈਂਟੇਸ਼ਨ ਹੀ ਦਿੱਤੀ ਹੈ ਜੀ, ਇਸ ਦਾ ਕੋਈ ਨਹੀਂ। ਜਗਮੋਹਨ ਨੇ ਬੜਾ ਹਟ ਕੇ ਗਾਇਆ ਹੈ। ਤੁਸੀਂ ਕਹਿੰਦੇ ਹੋ ਕਿ ਹੁਣੇ ਹੁਣੇ ਵਿਦੇਸ਼ਾਂ ਦੇ ਵਿੱਚ ਪ੍ਰੋਗਰਾਮ ਕਰਕੇ ਆਏ ਹੋ, ਹਾਂਜੀ, ਪਰ ਤੁਹਾਡੇ ਯਾਦ ਘੱਟ ਰਹਿੰਦਾ ਹੁਣ ਜਦੋਂ ਅਸੀਂ ਤੁਹਾਨੂੰ ਹੁਣ ਪੁੱਛਦੇ ਹਾਂ ਵੀ ਇੱਕ ਗੀਤ ਦੀ ਪੇਸ਼ਕਾਰੀ ਕਰਦੇ ਹੋ, ਤੁਸੀਂ ਕਹਿੰਦੇ ਹੋ ਕਿ ਹੁਣ ਚੇਤੇ ਨਹੀਂ ਆ, ਫਿਰ ਉੱਥੇ ਕਿਵੇਂ ਚੇਤੇ ਰੱਖਦੇ ਹੋ? ਉੱਥੇ ਲਿਖ ਕੇ ਲੈ ਜਾਈਦਾ। ਤੁਸੀਂ ਕੇਦੀਪ ਸਾਹਿਬ ਵਾਰ ਵਾਰ ਇਹ ਗੱਲ ਕਹਿੰਦੇ ਹੋ ਕਿ ਜੇਕਰ ਜਗਮੋਹਨ ਵਰਗੀ ਕੋਈ ਕੁੜੀ ਲੱਭ ਜਾਵੇ ਤਾਂ ਅੱਜ ਵੀ ਗਾਉਣਾ, ਅੱਜ ਵੀ ਉਹੋ ਜਿਹੀਆਂ ਪੇਸ਼ਕਾਰੀਆਂ ਕਰਨੀਆਂ। ਤੁਸੀਂ ਇਹ ਵੀ ਕਹਿੰਦੇ ਹੋ ਕਿ ਅੱਜ ਤੱਕ ਉਹੋ ਜਿਹੀ ਕੁੜੀ ਜਿਹਦੇ ਵਿੱਚ ਨਖਰਾ ਵੀ ਹੋਵੇ, ਆਵਾਜ਼ ਵੀ ਹੋਵੇ, ਵਿਆਕਰਨਕ ਸ਼ੁੱਧਤਾ ਵੀ ਹੋਵੇ, ਉਹ ਮਿਲੀ ਨਹੀਂ। ਮਨ ਲੋ ਕੇ ਮਿਲ ਜਾਂਦੀ ਹੈ, ਹਾਂਜੀ, ਫਿਰ ਤੁਸੀਂ ਕੀ ਪੇਸ਼ਕਾਰੀਆਂ ਕਰਨੀਆਂ, ਤੁਹਾਡੇ ਅੰਦਰ ਕੀ ਬਲਬਲੇ ਆ, ਕੀ ਖਿਆਲਾਤ ਆ? ਜੇ ਕੋਈ ਇਸ ਕਿਸਮ ਦੀ ਆਵਾਜ਼, ਸ਼ਕਲ, ਐਕਸ਼ਨ ਦੇ ਹਿਸਾਬ ਨਾਲ ਜਗਮੋਹਨ ਵਰਗੀ ਲੜਕੀ ਮਿਲੇ ਤਾਂ ਅਸੀਂ ਮਿਊਜ਼ਿਕ ਦੇ ਮੈਦਾਨ ਵਿੱਚ ਪਿੱਛੇ ਨੂੰ ਜਾਣ ਦੀ ਬਜਾਏ ਹੋਰ ਅੱਗੇ ਜਾਵਾਂਗੇ। ਹੁਣ ਤੱਕ ਤੁਸੀਂ ਬਹੁਤ ਸਾਰੇ ਗੀਤ ਗਾ ਲਏ, ਹੁਣ ਤੱਕ ਬਹੁਤ ਸਾਰੇ ਗੀਤ ਨਿਭਾ ਲਏ ਬਾਖੂਬੀ, ਪਰ ਕੁਝ ਗੀਤ ਇਹੋ ਜਿਹੇ ਹੁੰਦੇ ਨੇ ਜਿਹੜੇ ਹਮੇਸ਼ਾ ਇਨਸਾਨ ਦੇ ਦਿਲ ਦੇ ਨੇੜੇ ਰਹਿੰਦੇ ਨੇ। ਮੈਨੂੰ ਤਾਂ ਤਕਰੀਬਨ ਆਪਣਾ ਹਰ ਗੀਤ ਹੀ ਅੱਛਾ ਲੱਗਦਾ ਹੈ। ਉਹ ਵੀ ਹਾਜ਼ਰ ਹੈ ਜੱਜ ਦਾ ਵਿਚਾਰ। ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਏਸ਼ੀਆ ਟੀਵੀ 'ਤੇ ਪ੍ਰੋਗਰਾਮ ਚੱਜ ਦਾ ਵਿਚਾਰ ਲੈ ਕੇ ਅਸੀਂ ਦੁਬਾਰਾ ਤੋਂ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨ ਥਿੰਦ ਅਤੇ ਮੇਰੇ ਨਾਲ ਹਰ ਰੋਜ਼ ਦੀ ਤਰ੍ਹਾਂ ਸਵਰਨ ਸਿੰਘ ਟੈਣਾ ਹਾਜ਼ਰ ਨੇ, ਅਤੇ ਅੱਜ ਲਗਾਤਾਰਤਾ ਨੂੰ ਬਰਕਰਾਰ ਰੱਖਦੇ ਹੋਏ ਸਾਡੇ ਦੋਵਾਂ ਦੇ ਨਾਲ ਹਾਜ਼ਰ ਨੇ ਕੇਦੀਪ ਜੀ। ਸੋ ਦੁਬਾਰਾ ਤੋਂ ਜਿਹੜੀਆਂ ਗੱਲਾਂ ਕੱਲ੍ਹ ਦੀ ਕਿਸ਼ਤ ਦੇ ਵਿੱਚ ਰਹਿ ਗਈਆਂ ਸੀ ਉਹਨਾਂ ਸਾਰੀਆਂ ਨੂੰ ਅੱਜ ਜਾਣਦੇ ਹਾਂ ਦੁਬਾਰਾ ਤੋਂ ਕੇਦੀਪ ਜੀ ਤੋਂ। ਸੋ ਇੱਕ ਵਾਰ ਦੁਬਾਰਾ ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਫਿਰ ਤੁਹਾਡਾ ਸਵਾਗਤ ਹੈ ਜੀ। ਕੇਦੀਪ ਸਾਹਿਬ, ਕੱਲ੍ਹ ਨਾਲ ਗੱਲਾਂ ਕਰਕੇ ਬਹੁਤ ਚੰਗਾ ਲੱਗਾ, ਪਰ ਬਹੁਤ ਸਾਰੀਆਂ ਗੱਲਾਂ ਰਹਿ ਗਈਆਂ ਕਰਨ ਵਾਲੀਆਂ, ਉਹ ਆਪਾਂ ਅੱਜ ਦੀ ਕਿਸ਼ਤ ਦੇ ਵਿੱਚ ਕਰਨੀਆਂ, ਇਹ ਦੱਸੋ ਪਹਿਲਾਂ ਤਾਂ। ਉਹ ਤਾਂ ਰਹਿਣਗੀਆਂ ਤਾਂ ਅੱਜ ਵੀ, ਹਾਂ, ਫਿਰ ਆਪਾਂ ਤੀਜੀ ਵੀ ਕਰ ਲਾਂਗੇ, ਕਿਸ਼ਤਾਂ ਕਿਸ਼ਤਾਂ ਦਰ ਕਿਸ਼ਤਾਂ ਕਰੀ ਚੱਲਾਂਗੇ ਆਪਾਂ। ਇਹ ਦੱਸੋ ਕਿ ਤੁਸੀਂ ਗੀਤ ਗਾਇਆ 2 ਛੜਿਆਂ ਦੀ 1 ਢੋਲਕੀ ਜਾਂ ਹੋਰ ਬਹੁਤ ਸਾਰੇ ਗਾਏ? ਰੋਜ਼ ਰਾਤ ਨੂੰ ਖੜਕੇ, ਹਾਂਜੀ, ਮੇਲਾ ਛੜਿਆਂ ਦਾ, ਹਾਂ, ਦੇਖ ਚੁਬਾਰੇ ਚੜ ਕੇ ਜੀ, ਹਾਂਜੀ, ਹੋਰ ਵੀ ਬਹੁਤ ਸਾਰੇ ਗੀਤ ਤੁਸੀਂ ਇਸ ਤੋਂ ਇਲਾਵਾ ਗਾਏ, ਹੈ ਨਾ? ਫੋਕ ਟਾਈਪ ਸਾਡੇ ਜਿਹੜੇ ਪਿੰਡਾਂ 'ਚ ਜਿਵੇਂ ਜ਼ਿਆਦਾ ਦੁਗਾਣੇ ਗੀਤ, ਬਹੁਤ ਗੀਤ ਨੇ, ਸੈਂਕੜੇ ਗੀਤ ਨੇ ਬਹੁਤ ਜੀ ਜੀ ਜੀ। ਪਰ ਉਸ ਦੌਰ ਦੇ ਵਿੱਚ ਜਦੋਂ ਤਵਿਆਂ ਵਾਲਾ ਦੌਰ ਸੀ, ਕਈ ਕਲਾਕਾਰਾਂ ਨੇ ਥੋੜ੍ਹੇ ਜਿਹੇ ਗਰਮ, ਜਿਹਨੂੰ ਤੱਤੇ ਗੀਤ ਕਹਿ ਦਿੰਦੇ ਆ ਜਾਂ 2 ਅਰਥੀ ਕਹਿ ਦਿੰਦੇ ਆ, ਉਹ ਵੀ ਗਾਉਂਦੇ ਹੁੰਦੇ ਸੀਗੇ, ਉਹ ਕੋਈ ਮਜਬੂਰੀ ਹੁੰਦੀ ਸੀ ਕਿ ਜ਼ਰੂਰੀ ਹੁੰਦੇ ਸੀ? ਇਟ ਡਿਪੈਂਡਸ ਫਰੋਮ ਦਾ ਆਡੀਅੰਸ ਸਿਟਿੰਗ ਇਨ ਫਰੰਟ ਆਫ ਦੋਜ਼ ਆਰਟਿਸਟ, ਸੁਣਨ ਵਾਲੇ ਕਿਹੋ ਜਿਹੇ ਹੈ। ਇੱਕ ਬੰਦਾ ਤਾਂ ਡਾਂਗ ਲੈ ਕੇ ਉੱਤੇ ਝਾੜੂ ਬੰਨ ਕੇ ਆਇਆ ਹੋਇਆ ਸੁਣਨ, ਇੱਕ ਬੰਦਾ ਜੇਬ 'ਚ ਹੱਥ ਪਾਈ ਖੜ੍ਹਾ ਵੈਸੇ ਸਮੋਕ ਕਰ ਰਿਹਾ ਜਾਂ ਆਪਣੇ ਗੱਲਬਾਤ ਦੇ ਵਿੱਚ ਹੈ। ਆਪਣਾ ਆਪਣੇ ਨੇਚਰ ਹੈ ਵੀ ਕੀ ਸੁਣਨਾ ਅਸੀਂ। ਕਈ ਚੰਗੇ ਪਹਿਲੇ ਆਰਟਿਸਟ ਨੂੰ ਸੁਰ 'ਚ ਗਾ ਰਹੇ ਨੂੰ ਕਈ ਕਹਿਣਗੇ ਉਹ ਥੋੜ੍ਹਾ ਜਿਹਾ ਖਿੱਚਵਾਂ ਜਿਹਾ, ਉਹ ਆਪਣਾ ਆਪਣਾ ਸਟਾਈਲ ਹੈ, ਲੋਕਾਂ 'ਤੇ ਵੀ ਡਿਪੈਂਡ ਕਰਦਾ। ਤੁਸੀਂ ਵੀ ਥੋੜ੍ਹੇ ਬਹੁਤੇ ਇਹੋ ਜਿਹੇ ਰੰਗ ਵਾਲੇ ਪੇਸ਼ ਕੀਤੇ? ਨੋਟ ਫਰੋਮ ਦਾ ਹਾਰਟ, ਐਵੇਂ ਕਿਸੇ ਸ਼ਾਇਰ ਨੇ ਕੋਈ ਲਾਈਨ ਵਿੱਚੋਂ, ਫੋਰ ਐਗਜ਼ਾਮਪਲ ਜਿਵੇਂ ਤੁਹਾਨੂੰ ਪਤਾ ਹੋਵੇ ਤੁਸੀਂ ਮੈਨੂੰ ਦੱਸ ਸਕਦੇ ਹੋ, ਮੈਂ ਤੁਹਾਨੂੰ ਦੱਸ ਸਕਦਾ ਵੀ ਇਹ ਹਾਓ ਇਟ ਹੈਪਨਡ ਯੂ ਨੋ। ਅਕਸਰ ਦੁਕਾਨੇ ਸਾਰੇ ਖੇਤੋਂ ਘਰ ਨੂੰ ਲਵਾ ਦੇ ਟੈਲੀਫੋਨ ਆਉਣੀ ਹੈ, ਜਿਵੇਂ ਤੁਹਾਨੂੰ ਮੈਂ ਦੱਸ ਰਿਹਾ ਸੀਗਾ ਵੀ ਇੱਕ ਬੰਦਾ ਰਾਮ ਸਿੰਘ ਢਿੱਲੋਂ ਮਿਲਿਆ, ਕਿਸੇ ਪਿੰਡ ਦੇ ਸ਼ਰਾਬੀ ਹੋਇਆ, ਜ਼ਮੀਨ 'ਤੇ ਲਿਟ ਰਿਹਾ ਸੀ, ਇਸ ਗੱਡੀ 'ਚ ਬਣਾ ਕੇ ਘਰ ਲਏ, ਉਹਨੇ ਐਸੇ ਐਸੇ ਗੀਤ ਦਿੱਤੇ। ਸਾਡਾ ਗੀਤ ਸੀਗਾ ਖੇਤੋਂ ਘਰ ਨੂੰ ਲਵਾ ਦੇ ਟੈਲੀਫੋਨ ਹਾਣੀਆਂ, ਉਹਨਾਂ ਦਿਨਾਂ 'ਚ ਫੋਨ ਨਹੀਂ ਸੀ ਹੁੰਦੇ ਘਰਾਂ 'ਚ ਜੀ। ਉਹ ਕਹਿੰਦਾ ਮੁੰਡੇ ਦੀ ਬੋਲ ਸੀ, ਨਹੀਂ ਤੂੰ ਚਿਹਰੇ ਵਿੱਚੋਂ ਬੋਲੇ ਅਤੇ ਮੈਂ ਬਾਜਰੇ ਤੋਂ ਬੋਲਾਂ, ਮਾਰੀ ਹੈਲੋ ਹੈਲੋ ਕਰਕੇ ਆਵਾਜ਼ ਗੋਰੀਏ, ਤੈਨੂੰ ਮਿਲੂ ਤੇਰੀ ਗੱਲ ਦਾ ਜਵਾਬ ਗੋਰੀ। ਉਹ ਹੁਣ ਵੀ ਤੁਸੀਂ ਯੂਟਿਊਬ 'ਚ ਦੇਖੋ ਨਾ, ਅੱਛਾ ਸਾਡਾ ਹਰ ਸੌਂਗ ਅਸੀਂ ਔਖੇ ਹੁੰਦੇ, ਯੂਟਿਊਬ ਇਜ਼ ਨੋਟ ਪੇਇੰਗ ਅਸ ਪ੍ਰੋਪਰ ਰੋਇਲਟੀ, ਪਰ ਵੀ ਆਰ ਗ੍ਰੇਟਫੁਲ ਟੂ ਦਿਸ ਗਾਏ ਹੂ ਐਜ਼ ਏ ਮਾਸਟਰ ਆਫ ਇਨਵੈਂਟ ਦਿਸ ਕਾਇੰਡ ਆਫ। ਪ੍ਰਦੀਪ ਸਾਹਿਬ, ਗਾਇਕੀ ਦੇ ਇੰਨੇ ਦਹਾਕਿਆਂ ਦੇ ਸਫ਼ਰ ਦੇ ਵਿੱਚ ਦੁਗਾਣੇ ਗਾਏ, ਇਕੱਲਿਆਂ ਗੀਤ ਗਾਏ ਜਿਹਨੂੰ ਸੋਲੋ ਕਹਿੰਦੇ ਆ, ਸਟੇਜਾਂ 'ਤੇ ਹਜ਼ਾਰਾਂ ਦੀ ਗਿਣਤੀ 'ਚ ਪੇਸ਼ਕਾਰੀਆਂ ਕੀਤੀਆਂ, ਪਰ ਉਮਰ ਦੇ ਇਸ ਪੜਾਅ ਦੇ ਉੱਤੇ ਕਦੇ
किसी एक दो पांच सत्त गीतों के लिए अफसोस नहीं होया कदे कि जेकर आ गीत ना गाँवे उस वेले तां भी सर जाना सी कोई है यहो जा? देखो जे किसी ने गलती भी की है या गीत होया है वो इन्ना जहन च नहीं होंदा भी अनसेसरी आ बैल मुझे मार कदे किसी ने आके नहीं थोनू क्या भी थोड़ा आ वाला गीत नहीं सी थोड़ा जसनु रड़कदा कदे किसी ने असी लोगों नू अच्छी प्रेजेंटेशन ही दिती है जी इस दा कोई नहीं। जगमोहन ने बड़ा हट के गाया है और मिर्जा साहबा तो लैके जिस तरह मेरी हीर मशहूर है होर हजारा गीत ने असी बड़े अच्छे अच्छे गाए है पर इस तरह नहीं ਸਾਨੂੰ ਉਹਨਾਂ ਨੇ ਕਮਾਲ ਹੀ ਕਮਾਲ ਕਹੀ ਹੈ ਕਾਮੇਡੀ ਤੋਂ ਇਲਾਵਾ ਜੀ। ਇਹ ਦੱਸੋ ਕਿ ਇੱਕ ਜਾਣਕਾਰੀ 'ਚ ਵਾਅਦਾ ਕਰਿਓ ਕਿ ਮਾਈ ਮੋਣੋ ਅਤੇ ਪੂਸਤੀ ਜੀ ਇਹ ਤੁਸੀਂ ਰੰਗ ਕਿਵੇਂ ਪੇਸ਼ ਕਰਨਾ ਸ਼ੁਰੂ ਕੀਤਾ ਕਿਵੇਂ ਤੁਹਾਨੂੰ ਇਹ ਖਿਆਲ ਉਮੜਿਆ ਮਤਲਬ ਇਹਨਾਂ ਦਾ ਜਨਮ ਕਿਵੇਂ? ਹਾਂ ਇਹ ਜਨਮ ਕਿਵੇਂ ਹੋਇਆ ਇਸ ਖਿਆਲ ਦਾ ਅਤੇ ਇੱਕ ਹੋਰ ਦੱਸੋ ਕਿ ਪੂਸਤੀ ਹੀ ਕਿਉਂ ਕਿਰਦਾਰ ਨਿਭਾਇਆ? ਵੈਰੀ ਗੁੱਡ ਕੁਐਸਚਨ ਇਟਸ ਅ ਗੁੱਡ ਕੁਐਸਚਨ ਅਸੀਂ ਰਿਕਾਰਡਿੰਗ ਕਰ ਰਹੇ ਸੀ ਆਪਣੇ ਜੀ ਪਤਾ ਨਹੀਂ ਕਿਹੜਾ ਕੀ ਸੀ ਬੜੇ ਸ਼ਾਨਦਾਰ ਡਿਊਟ ਚੱਲ ਰਹੇ ਸੀ ਸਾਡੇ ਐਚ ਐਮ ਵੀ ਦੇ ਹੈੱਡ ਕੈਲਕਟਾ ਤੋਂ ਆਏ ਵਜ਼ੀਰ ਸਾਹਿਬ ਨੂੰ ਮਿਲੇ ਓ ਮਿਸਟਰ ਕੇਦੀਪ ਓ ਆਈ ਯੂ ਪਤਾ ਨਾ ਰੋਇਲਟੀ ਭੇਜਦੇ ਆਓ ਮੈਂ ਫਾਈਨ ਇਟਸ ਓਕੇ ਕਹਿੰਦਾ ਐਸੇ ਹੈ ਜਬ ਹਮ ਛੋਟੇ ਸੇ ਥੇ ਐਚ ਐਮ ਵੀ ਕੇ ਇੱਕ ਤਵੇ ਆਪ ਕਹਿਦੇ ਤੇ ਗਾਓ ਮੇ ਐਚ ਐਮ ਵੀ ਕੇ ਰਿਕਾਰਡ ਸੇ ਕਿਸੇ ਕੇ ਘਰ ਕੋ ਆਗ ਲੱਗ ਗਈ ਸਾਨੂੰ ਦੱਸ ਰਿਹਾ ਰੀਅਲ ਹੈ ਵਜ਼ੀਰ ਸਾਹਿਬ ਵੀ ਕਹਿੰਦੇ ਅਰੇ ਇਨਕੋ ਐਸਾ ਇਤਨੀ ਨੌਲੇਜ ਹੈ ਕਹਿੰਦਾ ਉਹ ਕਿਸੇ ਕੇ ਘਰ ਕੋ ਆਗ ਲੱਗ ਗਈ ਜੋ ਨੌਕਰ ਥਾ ਪੁਲਿਸ ਆਈ ਕਹਿੰਦੇ ਅਰੇ ਜੇ ਕੈਸੇ ਆਗ ਲੱਗੀ ਕਹਾਂ ਕਹਾਂ ਲੱਗੀ ਉਹ ਕਹਿੰਦਾ ਅੱਗ ਲੱਗੀ ਅੰਦਰ ਬਾਹਰ ਜੀ ਜਮਾਦਾਰ ਜੀ ਜਮਾਦਾਰ ਔਰ ਤੁਮ ਅਕੇਲੇ ਥੇ ਜਾਂ ਉਹ ਅਕੇਲੇ ਥੇ ਕਹਿੰਦਾ ਨਹੀਂ ਜੀ ਹਮ ਅਕੇਲੇ ਥੇ ਉਨਕੇ ਪਾਸ ਕਿਆ ਥਾ ਉਨਕੇ ਪਾਸ ਸੀ ਜੀ ਬੰਦੂਕੇ ਚਾਰ ਜੀ ਬੰਦੂਕੇ ਚਾਰ ਜੀ ਅੱਜਕਲ ਮਾਈ ਮੋਨੋ ਬੜਾ ਪਾਪੂਲਰ ਹੋ ਰਿਹਾ ਹੈ ਕਹਿੰਦਾ ਮੈਂ ਬਾਤ ਕਰੂੰਗਾ ਜ਼ੀਰ ਸਾਹਿਬ ਨੇ ਲੱਤ ਚਲਾ ਕੇ ਗੱਲਾਂ ਕਰੇ ਮੇਰੇ ਮਤਲਬ ਕਲੋਜ਼ ਰਹੇ ਆਫੀਸਰ ਉਹਨਾਂ ਦੇ ਘਰ ਜਾਣਾ ਉਹਨਾਂ ਦਾ ਆਉਣਾ ਇੱਥੇ ਜਾਣਾ ਕਸ਼ਮੀਰ ਜਾਣਾ ਵਗੈਰਾ ਵਗੈਰਾ ਮੀਆਂ ਵੀ ਬੜੇ ਖੂਬਸੂਰਤ ਸੀ ਜ਼ੀਰ ਸਾਹਿਬ ਅਤੇ ਮਿਸਰ ਸੀ ਹਾਂ ਜਿਵੇਂ ਕੋਈ ਆਕਾਸ਼ ਤੋਂ ਉਤਰੇ ਹੁੰਦੇ ਆ ਉਹ ਕਹਿੰਦੇ ਉਹ ਕਹਿ ਰਹੇ ਤੇ ਕੁਛ ਐਸਾ ਕੰਮ ਕਰੋ ਮੈਂ ਕਿਹਾ ਆਪ ਸੋਚੇਗੇ ਦੂਸਰੇ ਦਿਨ ਸਾਡੀ ਰਿਕਾਰਡਿੰਗ ਜੀ ਮਾਈਕ ਰੈਡੀ ਹਰ ਚੀਜ਼ ਰੈਡੀ ਬੜਾ ਅੱਛੇ ਬੜੇ ਮੈਲੋਡੀਅਸ ਸੌਂਗ ਸੀਗੇ ਮੈਂ ਮੋਨੀ ਨੂੰ ਕਿਹਾ ਮੈਂ ਕਿਹਾ ਮੋਨੀ ਮੇਰੇ ਦਿਮਾਗ 'ਚ ਮੈਂ ਮੋਨੀ ਕਹਿੰਦਾ ਸੀ ਜਗਮੋਹਨ ਨੂੰ ਕਹਿੰਦੀ ਹਾਂ ਦੱਸੋ ਮੈਂ ਕਿਹਾ ਮੇਰੀ ਗੱਲ ਸੁੱਝੀ ਹੈ ਵੀ ਤੁਸੀਂ ਬਣੋ ਮਾਈ ਮੋਣੋ ਕਹਿੰਦੀ ਤੂੰ ਬਣ ਬਾਬਾ ਦੀਪ ਮੈਂ ਕਿਉਂ ਬਣਾਓ ਮੈਂ ਕਿਹਾ ਸੁਣ ਤਾਂ ਲਓ ਉੱਥੇ ਮੈਂ ਆਈਡੀਆ ਦਿੱਤਾ ਅੱਛਾ ਅਸੀਂ ਫਿਰ ਵਿਹਲੇ ਵੇਲੇ ਉੱਥੇ ਪੌੜੀਆਂ ਜਾਂ ਅਸੀਂ ਉੱਪਰ ਜਾਂਦੇ ਹਾਂ ਅਸੀਂ ਆਪਸ ਮੈਂ ਕਿਹਾ ਮਾਈ ਮੋਣੋ ਉਦੋਂ ਆ ਨਹੀਂ ਸੀ ਟੋਨੇ ਨਹੀਂ ਸੀ ਸਿੱਧਾ ਸੀ ਵੈਸੇ ਜੀ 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 ਉਹ ਫਿਰ ਮੈਂ ਤੁਹਾਨੂੰ ਨੈਕਸਟ ਜਦ ਮਿਲੇ ਨਹੀਂ ਪਰ ਉਹਨਾਂ ਦਾ ਨਾਂ ਤਾਂ ਮਾਈ ਮੋਣੋ ਕਿਉਂਕਿ ਤੁਸੀਂ ਉਹਨਾਂ ਨੂੰ ਮੋਣੀ ਕਹਿ ਕੇ ਬੁਲਾਉਂਦੇ ਸੀ ਪਰ ਤੁਸੀਂ ਆਪ ਪੋਸਟੀ ਕਿਵੇਂ ਬਣੇ ਪਰ ਤੁਸੀਂ ਪੋਸਟੀ ਕਿਵੇਂ ਬਣੇ ਉਹ ਮੈਂ ਹੀ ਰੱਖਿਆ ਸੀ ਨਾ ਵੀ ਇਹਦੇ ਵਿੱਚ ਹੁਣ ਕੀ ਇਹਦੇ ਵਿੱਚ ਉਹਨਾਂ ਨੇ ਕਿਹਾ ਤੂੰ ਬਣ ਬਾਬਾ ਦੀਪ ਮੈਂ ਕਿਹਾ ਮੈਂ ਕੁੱਟਖਾਣੀ ਹੈ ਲੋਕਾਂ ਤੋਂ ਬਾਬਾ ਦੀਪ ਕਹਿ ਕੇ ਜੀ ਕਹਿੰਦੇ ਨਹੀਂ ਐਸੀ ਨਹੀਂ ਹੈ ਗੱਲ ਉਹ ਫਿਰ ਅਸੀਂ ਉਹ ਕਾਮਯਾਬ ਹੋ ਗਿਆ ਕਿਰਦਾਰ ਘੜ ਲਈ ਜੀ ਪਰ ਜੇ ਪੋਸਤੀ ਦੀ ਗੱਲ ਕਰੀਏ ਤਾਂ ਪੋਸਤੀ ਮਤਲਬ ਨਸ਼ੇੜੀ ਆਪਾਂ ਕਹਿ ਸਕਦੇ ਹਾਂ ਹਨਾ ਉਸ ਵੇਲੇ ਦੇ ਵਿੱਚ ਪੋਸਤੀ ਖਵਾਉਣਾ ਕਿੰਨਾ ਕੁ ਚੰਗਾ ਲੱਗਦਾ ਸੀ ਨਹੀਂ ਕਿਸੇ ਨੇ ਨਹੀਂ ਇਸ ਚੀਜ਼ ਨੂੰ ਮਾਈਂਡ ਕੀਤਾ ਹੈਗਾ ਜੀ ਬਿਲਕੁਲ ਹਰ ਕਿਸੇ ਨੇ ਕੋਈ ਗੱਲ ਛਿੜੀ ਹੋਈ ਨਹੀਂ ਆਇਆ ਪਹਿਲੀ ਵਾਰੀ ਤੁਸੀਂ ਜ਼ਿਕਰ ਕੀਤਾ ਜੀ ਸਾਡੇ ਕੋਲ ਉਹ ਯਾਰ ਉਹ ਸੌ ਪੋਸਤੀ ਵਾਲਾ ਸੁਣਾਓ ਬਈ ਵਾਹ ਜਿੱਥੇ ਬੈਠਦੇ ਐਂ ਹੀ ਕਹਿੰਦੇ ਅਤੇ ਗਾਣੇ ਦੇ ਵਿੱਚ ਹਾਸਰਸ ਨੂੰ ਪੇਸ਼ ਕਰਨਾ ਮੇਰਾ ਖਿਆਲ ਪਹਿਲੀ ਵਾਰ ਤੁਸੀਂ ਸ਼ੁਰੂਆਤ ਕੀਤੀ ਹੈ ਯਾ ਆਲਮੋਸਟ ਸਾਰੇ ਗੀਤ ਸਾਡੇ ਇਸ ਤਰ੍ਹਾਂ ਹੋਇਆ ਬੜੇ ਬੜੇ ਅੱਛੇ ਦੁਕਾਨੇ ਬੜੇ ਮੈਲੋਡੀਅਸ ਵੀ ਬੜੇ ਟੌਪ ਹੋਏ ਹੈ ਐਸੀ ਨਹੀਂ ਗੱਲ ਹੈ ਫਿਲਮਾਂ ਦੇ ਵਿੱਚ ਵੀ ਬੜਾ ਅੱਛਾ ਗਾਇਆ ਪਰ ਇਹ ਗਾਣਿਆਂ ਦੇ ਵਿੱਚ ਹਾਸਰਸ ਨੂੰ ਪੇਸ਼ ਕਰਨਾ ਇਹ ਤੁਹਾਡਾ ਇੱਕ ਤਾਂ ਜ਼ਹੀਰ ਸਾਹਿਬ ਨੇ ਤੁਹਾਨੂੰ ਕਹਿਤਾ ਕਿ ਇਸ ਚੀਜ਼ ਨੂੰ ਇਸ ਰੰਗਤ ਦੇ ਵਿੱਚ ਪੇਸ਼ ਕਰੋ ਉਹਨਾਂ ਦੇ ਕਹਿਣ ਤੋਂ ਬਾਅਦ ਇਹ ਤੁਹਾਡਾ ਆਪਣਾ ਆਈਡੀਆ ਸੀ ਵੀ ਹਾਸਰਸ ਦੇ ਵਿੱਚ ਆਪਾਂ ਹੋਰ ਜ਼ਿਆਦਾ ਇਸ ਇਹਨਾਂ ਗਾਣਿਆਂ ਨੂੰ ਪੇਸ਼ ਕਰੀਏ ਬਿਲਕੁਲ ਸਰ ਫਿਰ ਆਉਂਦੇ ਨੇ ਕੋਈ ਨਾ ਕੋਈ ਜੀ ਕੋਈ ਨਾ ਕੋਈ ਗੀਤ ਆਉਂਦਾ ਹੀ ਰਿਹਾ ਸਾਡਾ ਹੁਣ ਮੈਨੂੰ ਯਾਦ ਨਹੀਂ ਹੈ ਨੈਕਸਟ ਵੀਕ ਆਈ ਕੈਨ ਗਿਵ ਬੈਟਰ ਐਗਜ਼ਾਮਪਲਸ ਜਾਂ ਨੇਮ ਆਫ ਦਾ ਸੌਂਗ ਕੋਈ ਪੋਸਤੀ ਦਾ ਕੁਛ ਯਾਦ ਆ ਸੰਵਾਦ
ਕੋਈ ਹਾਸੇ ਠੱਠੇ ਵਾਲੀ ਗੱਲ ਕੋਈ ਚੇਤੇ ਹੈ ਤੁਹਾਡੇ? ਬਹੁਤ ਆਉਂਦੀ ਹੈ ਦਿਮਾਗ 'ਚ ਆ ਕੇ ਮੁੜ ਜਾਂਦੀ ਹੈ ਹੁਣ ਮੈਨੂੰ ਗੱਲ, ਜਿੰਨੀ ਕੁ ਆਉਂਦੀ ਆ ਉਹਨੂੰ ਮੁੜ ਨਾ ਦਿਓ ਅੱਜ, ਉਹਨੂੰ ਨਕਾ ਨਾ ਮਾਰੋ, ਉਹਨੂੰ ਆਉਣ ਦਿਓ ਬਾਹਰ ਦੇ ਵਿੱਚ, ਜ਼ਬਾਨ ਰਾਹੀਂ ਉਹ ਕੱਢ ਦਿਓ ਬਾਹਰ। ਮਾਈ ਮੂਣੋ ਪੋਸਤੇ ਹਾਂਜੀ ਨਹੀਂ, ਉਹ ਫਿਰ ਕਈ ਵਾਰੀ ਉਹਦੇ ਵਿੱਚ ਨਾ ਹੈ ਤਾਂ ਸਾਡੀ ਕੋਈ ਇਸ ਤਰ੍ਹਾਂ ਦਾ ਨਹੀਂ, ਕੋਈ ਨੋਟ ਵਰਗਰ ਜਿਵੇਂ ਮੈਂ ਪੋਸੀ ਆ ਰਿਹਾ ਜੀ ਖੇਤਾਂ 'ਚ ਆ ਰਿਹਾ ਫਸੇ, ਉਹਨੇ ਦੇਖਿਆ ਵੀ ਮਾਈ ਬੋਣ ਕਹਿੰਦਾ ਹੈ, ਮੈਂ ਬੁਲਾਉਂਦਾ ਆ ਹਾ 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 ਹਾ, ਮੈਂ ਕਿਹਾ ਮਾਈ ਬੋਣ ਉਹ ਕਦੀ ਮਰ ਜਾਣੇ ਆ ਪੋਸਤੀ ਆ ਨਾ, ਮੈਂ ਸਵੇਰੇ ਸਵੇਰੇ ਕਿੱਧਰ ਨੂੰ ਮੂੰਹ ਚੱਕਿਆ ਨਾ ਤੂੰ, ਮੈਂ ਕਿਹਾ ਉਹ ਕਹਿੰਦੀ ਤੂੰ ਤੂੰ ਕਿੱਧਰ, ਮੈਂ ਕਿਹਾ ਮਾਈ ਬੋਣ ਮੈਂ ਆਇਆ ਲੰਬੜਾਂ ਦੇ ਮੁੰਡੇ ਦਾ ਸੀ ਵਿਆਹ, ਮੈਂ ਉੱਥੇ ਸ਼ਗਨ ਪਾ ਕੇ ਆਇਆ, ਉਹ ਕਹਿੰਦੀ ਸ਼ਗਨ ਪਾ ਕੇ ਆਇਆ ਅਤੇ ਮੈਂ ਤਾਂ ਹੁਣ ਉੱਥੋਂ ਆਈ ਹਾਂ, ਉੱਥੇ ਤਾਂ ਬੰਦੇ 'ਤੇ ਬੰਦਾ ਸੀ ਐਡਾ ਰਾਜ ਤੂੰ ਤਾਂ ਦੇਖਿਆ ਹੀ ਨਹੀਂ, ਸੱਚ ਕਹਿੰਦਾ ਮੈਂ ਭੁੱਲ ਗਿਆ ਮੈਂ ਤਾਂ ਸ਼ਗਨ ਮੋੜ ਕੇ ਆਇਆ, ਕਹਿੰਦੀ ਮਰ ਜਾਣਿਆ ਸ਼ਗਨ ਵੀ ਕੋਈ ਮੋੜਨ ਵਾਲੀ ਗੱਲ ਹੈ, ਕਹਿੰਦਾ ਉਹ ਮੋੜਨ ਵਾਲੀ ਉਹ ਗੱਲ ਸੀ, ਉਹ ਕਹਿੰਦੀ ਉਹ ਕਿਸ ਤਰ੍ਹਾਂ ਸ਼ਗਨ ਕਿੱਦਾਂ, ਮਾਈ ਮੂਣੋ ਜਿਹੜੇ ਮੁੰਡੇ ਦਾ ਵਿਆਹ ਸੀ ਜਦ ਮੈਂ ਗਿਆ ਉੱਥੇ ਮੁੰਡਾ ਕੰਧ ਨਾਲ ਲੱਗਿਆ ਖੜਾ, ਕਹਿੰਦੀ ਨਹੀਂ ਮੈਂ ਮਰ ਜਾ, ਹਾਏ ਮੁੰਡਾ ਕੰਧ ਨਾਲ ਕਿਉਂ ਕਿਉਂ, ਮੈਂ ਕਿਹਾ ਮਾਈ ਮੂਣੋ ਮੈਂ ਹੱਥ ਲਾਇਆ ਮੁੰਡਾ ਡਿੱਗ ਪਿਆ, ਮੈਂ ਚੱਕਿਆ ਉਹ ਫਿਰ ਡਿੱਗ ਪਿਆ, ਕਹਿੰਦੀ ਵੀ ਉਹ ਕਿਉਂ, ਮੈਂ ਕਿਹਾ ਮਾਈ ਮੂਣੋ ਕੋਈ ਹੋਰ ਤੁਹਾਡੇ ਕੋਲ, ਕਹਿੰਦੀ ਨਹੀਂ ਵਿਆਹ ਤਾਂ ਸੀ ਵੱਡੇ ਦਾ ਹਨੀਮੂਨ ਛੋਟਾ ਮਨਾ ਗਿਆ, ਹੋ ਨਹੀਂ ਮੈਂ ਮਰਚਾਂ ਆਏ ਆਏ, ਤੂੰ ਲੰਬੜ ਨੂੰ ਸਮਝਾਇਆ ਹੋਣਾ ਸੀ, ਮੈਂ ਸਮਝਾਇਆ ਕੰਮ ਕਰਿਆ, ਕਹਿੰਦਾ ਉਹ ਕਿੱਦਾਂ, ਮੈਂ ਕਿਹਾ ਜੀ ਲੰਬੜਦਾਰੀ ਦੀ ਗੱਲ ਇਹ ਹੈ ਵੀ ਇਹ ਤੁਹਾਡੀ ਗਲਤੀ ਨਹੀਂ ਬਿਜਲੀ ਬੋਰਡ ਦੀ ਗਲਤੀ ਹੈ, ਉਹ ਬਰਾਤਾਂ ਆਉਂਦੀਆਂ ਕਿੱਥੇ ਠਹਿਰਾਉਂਦੇ ਆ ਕਿਹਨੂੰ ਠਹਿਰਾਉਂਦੇ ਆ ਕੀ, ਇਹ ਕਹਿੰਦਾ ਮੈਂ ਇਹਨਾਂ ਨੇ ਲੰਬੜ ਨੂੰ ਕਹਿਤਾ ਕੀ ਹੋ ਗਿਆ ਲੰਬੜ ਸਾਹਿਬ, ਪਤਾ ਨਹੀਂ ਮੈਂ ਕੀ ਡਾਇਲੋਗ ਨਾ ਮੈਨੂੰ ਯਾਦ ਨਹੀਂ ਆ ਰਿਹਾ, ਹਾਂ ਮੈਂ ਕਿਹਾ ਲੰਬੜ ਜੀ ਐਵੇਂ ਨਾ ਰੋਈ ਜਾਓ ਕੀ ਹੋ ਗਿਆ ਜੇ ਕੁੱਤਾ ਕਪਾਹ 'ਚੋਂ ਲੰਘ ਗਿਆ, ਰਜਾਈ ਤਾਂ ਨਹੀਂ ਭੁਲਾ ਕੇ ਲੈ ਗਿਆ, ਲਾਈਕ ਦੈਟ ਕੁਝ। ਹੁਣ ਜਿਵੇਂ ਤੁਸੀਂ ਇਹ ਗੱਲਾਂ ਕਰਦੇ ਸੀ ਮੰਚ ਦੇ ਉੱਤੋਂ ਵੀ ਜਾਂ ਤਵੇ ਦੇ ਵਿੱਚ ਵੀ, ਲੋਕ ਆਉਂਦੇ ਸੀ ਐਡੀ ਐਡੀ ਦੂਰੋਂ, ਪਰ ਕਿਸੇ ਨੇ ਕੋਈ ਇਤਰਾਜ਼ ਨਹੀਂ ਕਰਦਾ ਸੀ ਵੀ ਕਪਾਹ ਦੇ ਵਿੱਚੋਂ ਲੰਘ ਗਿਆ ਕੁੱਤਾ ਜਾਂ ਹਨੀਮੂਨ ਦੀ ਗੱਲ, ਕੋਈ ਇੱਦਾਂ ਇਤਰਾਜ਼ ਬਿਲਕੁਲ ਨਹੀਂ ਹੁੰਦਾ ਸੀ? ਨਹੀਂ ਉਹ ਤਾਂ ਫਿਰ ਐਗਜ਼ਾਮਪਲ ਦਿੰਦੇ ਆ ਨਾਲ ਵੀ ਤਾਂ ਵੀ ਕਿਸੇ ਨੂੰ ਪਤਾ ਨਹੀਂ, ਉਹਨਾਂ ਦਿਨਾਂ ਦੇ ਵਿੱਚ ਵੀ ਨਾ ਮੁੰਡੇ ਨੇ ਕੁੜੀ ਕੁੜੀ ਨੇ ਮੁੰਡਾ ਨਹੀਂ ਸੀ ਦੇਖਿਆ ਹੁੰਦਾ ਜੀ, ਇਹ ਦੱਸਦੇ ਆ ਵੀ ਇਹਨੂੰ ਅਲੱਗ ਅਲੱਗ ਰੂਮ ਦੇ ਤੇ ਜਾਂ ਇੱਦਾਂ ਹੋਇਆ, ਉਹ ਹਰਿਆਣਾ ਸੀ ਰਾਤ ਨੂੰ ਅੱਧੀ ਰਾਤੀ ਲਾਈਟਾਂ ਆਫ ਹੈ ਵਗੈਰਾ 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 ਕੁਝ ਨਾ ਕੁਝ ਕਰਕੇ। ਉਹ ਵੀ ਹਾਜ਼ਰ ਹੈ ਜੱਜ ਦਾ ਵਿਚਾਰ, ਉਹ ਵੀ ਹਾਜ਼ਰ ਹੈ ਜੱਜ ਦਾ ਵਿਚਾਰ। ਕੇਦੀਪ ਸਾਹਿਬ ਇਹ ਦੱਸੋ ਕਿ ਤੁਸੀਂ ਲੰਮਾ ਸਮਾਂ ਇਕੱਠੇ ਰਹੇ ਜਗਮੋਹਨ ਕੌਰ ਜੀ ਤਾਂ ਤੁਸੀਂ ਮੀਆਂ ਬੀਵੀ ਰਹਿੰਦੇ ਹੀ ਆ, ਪਰ ਜ਼ਿੰਦਗੀ ਦਾ ਪਲ ਦਾ ਪਰਿਭਾਸ਼ਾ ਨਹੀਂ ਹੈਗਾ। ਇਹ ਤਾਂ ਹੈ ਬੀਬੀ ਜਗਮੋਹਨ ਕੌਰ ਹੋਰੀ ਇਸ ਜਹਾਨ ਨੂੰ ਅਲਵਿਦਾ ਕਹਿ ਗਏ, ਉਹਨਾਂ ਦੇ ਜਾਣ ਤੋਂ ਬਾਅਦ ਅੱਜ ਤੱਕ ਤੁਸੀਂ ਇਕੱਲਤਾ ਹੰਡਾਉਂਦੇ ਹੋ, ਤੁਹਾਡੀਆਂ ਗੱਲਾਂ ਦੇ ਵਿੱਚੋਂ ਆਪ ਮੁਹਾਰੇ ਵਾਰ ਵਾਰ ਉਹਨਾਂ ਦਾ ਨਾਂ ਨਿਕਲਦਾ ਅਤੇ ਨਿਕਲਣਾ ਵੀ ਚਾਹੀਦਾ ਜਦੋਂ ਸਾਹਾਂ ਵਰਗਾ ਸਾਥ ਸੀ। ਉਹਨਾਂ ਦੀ ਮੌਤ ਕਿਵੇਂ ਹੋਈ ਅਤੇ ਉਹਨਾਂ ਦੀ ਮੌਤ ਤੋਂ ਬਾਅਦ ਅੱਜ ਤੱਕ ਕਿਵੇਂ ਅੰਦਰੋਂ ਵਲੂੰਦਰੇ ਪਏ ਆ, ਇਹ ਜਜ਼ਬਾਤ ਕੀ ਕਹਿੰਦੇ? ਦੇਖੋ ਇਟਸ ਵੈਰੀ ਟੀਡੀਅਸ ਕੁਐਸਚਨ, ਐਸਾ ਹੈ ਇਸ ਪਾਰਟ ਆਫ ਲਾਈਫ ਵਨ ਹੈ, ਜਾਣਾ ਤਾਂ ਸਭ ਨੇ ਹੈ ਬਿਲਕੁਲ ਜੀ। ਇਹ ਹੁਣ ਜਿਹੜਾ ਵਾਕਿਆ ਹੋਇਆ ਅਚਾਨਕ, ਮੈਂ ਅਸੀਂ ਲੰਡਨ ਸ਼ੋਅ ਦਿੱਤੇ ਜੀ, ਉਸ ਤੋਂ ਬਾਅਦ ਮੈਂ ਲਾਈਫ ਦੇ ਵਿੱਚ ਗਾਣੇ ਤੋਂ ਇਲਾਵਾ ਮੇਰੇ ਕੋਲ ਅਲੱਗ ਅਲੱਗ ਕੁਆਲਿਟੀਜ਼ ਸੀਗੀਆਂ, ਡਾਇਰੈਕਸ਼ਨ ਦੀ, ਮਿਊਜ਼ਿਕ ਦੀ, ਜਿਵੇਂ ਕੌਮੇਡੀ ਦੀ, ਜਾਂ ਅਸੀਂ ਹੋਰ ਟੈਕਨੀਕਲ ਮਿਊਜ਼ਿਕ ਦੇ ਵਿੱਚ ਕੁਛ ਨਾ ਕੁਛ ਕਰਦੇ ਸੀਗੇ। ਮੈਂ ਐਡਸ ਬੜੀਆਂ ਬਣਾਈਆਂ ਜੀ ਇਨ ਮਾਈ ਲਾਈਫ, ਯੂ ਨੋ ਬੰਬੇ ਵੀ ਐਡਸ ਮੈਂ ਬਹੁਤ ਬਣਾਈਆਂ, ਬੰਬੇ ਆਇਆ ਮੈਂ ਫਲੈਟ ਇਨ ਬੰਬੇ, ਹੁਣ ਮੈਂ ਇੱਕ ਐਡ ਲਈ ਉਹ ਜਾਣਾ, ਉੱਥੇ ਫਿਰ ਇੱਕ ਕੰਪਨੀ ਹੈ ਉਹ ਵਾਈਨ ਦੇ ਮਰਚੈਂਟ ਸੀਗੇ, ਉਹਨਾਂ ਨੇ ਮੈਨੂੰ ਹੋਟਲ 'ਚ ਫੋਨ ਕੀਤਾ, ਫਿਰ ਮੈਨੂੰ ਜਗ੍ਹਾ ਮੁਕਰਰ ਕੀਤੀ, ਮੈਂ ਗੋਰੇ ਕਰਦੇ ਆ, ਉਹ ਪੰਜਾਬੀਆਂ ਦੀ ਸੀ, ਵਿਸਕੀ ਦਾ ਨਾਂ ਸੀ ਕੁਛ ਨਹੀਂ, ਮੈਂ ਕਿਹਾ ਹੈ ਕਮਾਲ ਕਰਦੇ ਹੋ, ਮੈਂ ਘੁੰਮਣ ਸਾਹਿਬ, ਉਹ ਘੁੰਮਣ ਸਿੰਘ ਦਾ ਲਾਸਟ ਨਾਂ, ਕਹਿੰਦਾ ਦੀਪ ਜੀ ਅਸੀਂ ਤੁਹਾਨੂੰ ਬਹੁਤ ਸੁਣਦੇ ਬਚਪਨ ਤੋਂ, ਮੈਂ ਕਿਹਾ ਸੀ ਵੀ ਤੁਹਾਤੋਂ ਐਡ ਬਣਵਾਈਏ, ਇੱਕ ਤੋਂ ਐਡਸ ਬਣਵਾਈਆਂ ਪਹਿਲਾਂ ਕੋਈ ਗੱਲ ਬਣੀ ਨਾ, ਮੈਂ ਕਿਹਾ ਚਲੋ ਮੈਂ
ਮੈਂ ਉਹਦਾ ਸੈੱਟ ਲਵਾ ਕੇ ਜਗਮੋਹਨ ਤੋਂ ਉਹ ਸਾਰੀ ਐਡ ਕਰਵਾ ਲਈ। ਮੈਂ ਸੈੱਟ ਲਾਇਆ, ਇੱਕ ਗੈਸਟ ਆਉਂਦੇ ਸੀ ਮੇਰੇ ਕੋਲ, ਕਹਿੰਦੇ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਕਿਹਾ ਕੀ ਸੇਵਾ ਕਰੀਏ ਤੁਹਾਡੇ? ਕਹਿੰਦਾ ਜੀ ਕੁਛ ਨਹੀਂ। ਉਹ ਤਾਂ ਕਹਿੰਦਾ ਨਾ ਵੀ ਕੁਛ ਨਹੀਂ ਸੇਵਾ, ਉਹ ਕੁਛ ਨਹੀਂ ਵਿਸਕੀ ਹੈ। ਇੱਕ ਹੋਰ ਹੈ, ਉਹ ਵਾਹ ਜੀ ਉਹ ਭੱਲਾ ਸਾਹਿਬ, ਤੁਸੀਂ ਕਦੇ ਮਿਲੇ ਹੀ ਨਹੀਂ ਸਾਡੇ ਲਈ ਕੋਈ ਸੇਵਾ? ਕਹਿੰਦਾ ਜੀ ਹੋਰ ਕੋਈ ਸੇਵਾ? ਕਹਿੰਦਾ ਕੁਛ ਨਹੀਂ। ਉਹ ਐਡ ਸੀਗੀ ਅਤੇ ਕੁਛ ਐਡੀਟਿੰਗ ਰਹਿ ਗਈ। ਸਾਡੇ ਪ੍ਰੋਗਰਾਮ ਬੜੀ ਬੁਕਿੰਗ ਹੁੰਦੀ ਸੀ। ਬਾਦਲ ਸਾਹਿਬ ਦੇ ਫੋਨ, ਉਹਦੇ ਫੋਨ, ਉਹਦੀ ਰਿਸ਼ਤੇਦਾਰੀ 'ਚ ਕੋਈ ਵਿਆਹ ਸੀ। ਜਦੋਂ ਹੁਣ ਕਹਿੰਦੀ ਮੈਂ ਫਿਰ ਫਲਾਈਟ ਲੈ ਲੈਂਦੀ ਹਾਂ ਕੱਲ੍ਹ। ਬਿੱਲੀ ਬੇਟੀ ਮੇਰੇ ਨਾਲ ਰਹੀ ਇੱਥੇ ਹੀ ਜੀ ਜਗਮੋਹਨ, ਉਹਨਾਂ ਨੇ ਫਲਾਈਟ ਲੈ ਕੇ ਉਹ ਵਾਪਸ ਆ ਕੇ ਵੀ ਸ਼ੋਅ ਮੈਂ ਕਰਦੀ ਹਾਂ। ਮੈਂ ਉਹਨਾਂ ਦੀ ਐਡ ਕੰਪਲੀਟ ਕਰ ਰਿਹਾ ਸੀਗਾ ਜੀ। ਇਹਨਾਂ ਨੇ ਵੀ ਮੈਨੂੰ 8-10 ਦਿਨ ਕਿਸੇ ਨੇ ਇਹਨਾਂ ਦੱਸਿਆ ਵੀ ਆਹਿਸਤਾ ਆਹਿਸਤਾ ਗੱਲ ਘੁੰਮਦੀ ਘੁੰਮਾਉਂਦੀ ਮੈਂ ਹੋਟਲ 'ਚ ਪਹੁੰਚ ਗਈ ਵੀ ਸ਼ੀ ਇਜ਼ ਨੋਟ ਫੀਲਿੰਗ ਵੈਲ। ਉਹ ਐਕਸੀਡੈਂਟ ਕੋਈ ਲੋਹੜੀ ਦਾ ਦਿਨ ਸੀ, ਕਿਸੇ ਨੇ ਪੀਤੀ ਪੂਤੀ ਹੋਣੀ ਹੈ, ਉਹ ਗੱਡੀ 'ਚ ਗੱਡੀ ਮਾਰ ਗਿਆ। ਕਿਹੜੀ ਜਗ੍ਹਾ? ਇਹ ਲੁਧਿਆਣੇ ਤੋਂ ਚੰਡੀਗੜ੍ਹ ਜਾਈਏ ਨਾ, ਉੱਥੋਂ ਲੈਫਟ ਹੈਂਡ 'ਤੇ ਸੜਕ ਮੁੜਦੀ ਹੈ। ਅੱਛਾ ਜੀ। ਅੱਛਾ ਉਹ ਆਮ ਨੱਠ ਗਿਆ, ਟੁੱਟੀ ਜੀ ਉਹਦੇ ਕੋਈ ਹੋਣਾ ਉਹਦੇ ਕੋਲ ਟਰੱਕ ਟਰੁੱਕ। ਅੱਛਾ ਉਸ ਤੋਂ ਬਾਅਦ ਫਿਰ ਉੱਥੇ ਜਿੱਥੇ ਗਿਆਨੀ ਜੀ ਦੀ ਡੈਥ ਹੋਈ ਸੀ ਨਾ, ਦਾ ਸੇਮ ਪਲੇਸ। ਅੱਛਾ ਅਸੀਂ ਆਏ ਫਿਰ ਜਗਮੋਹਨ ਹੋਣੀ ਸ਼ਿਵਾ ਜਿੰਦਾ ਹੋਸਪਿਟਲ, ਅਤੇ ਬਸ ਜੋ ਕਿਸਮਤ 'ਚ ਲਿਖਿਆ ਸੀਗਾ, ਕਾਫੀ ਦੇਰ ਹੋਸਪਿਟਲ ਦੇ ਵਿੱਚ ਰਹੇ ਹੋ। ਮਤਲਬ ਉਹ ਦੁਰਘਟਨਾ ਉਹਨਾਂ ਦੀ ਮੌਤ ਦੀ ਵਜ੍ਹਾ ਬਣੀ? ਉਹੀ ਬਣੀ, ਹੋਰ ਤਾਂ ਕੋਈ ਨਹੀਂ ਹੈ ਜੀ। ਉਹ ਬੜੀ ਜ਼ਬਰਦਸਤ, ਉਹਨਾਂ ਨੂੰ ਡਾਕਟਰ ਨੇ ਫਿਰ ਕਿਹਾ ਸੀ ਵੀ ਹੁਣ ਜੇ ਤੁਸੀਂ ਜਾਓ ਪ੍ਰੋਗਰਾਮ ਤੁਸੀਂ ਨਾ ਕਰਿਓ ਹਾਲੇ, ਤੁਸੀਂ ਹਾਈ ਪਿੱਚ 'ਤੇ ਨਹੀਂ ਗਾਉਣਾ। ਉਹਨਾਂ ਨੇ ਗਾਇਆ ਗੰਗਾ ਨਗਰ, ਪਤਾ ਨਹੀਂ ਕਿੱਥੇ ਕਾਲਜ ਫੰਕਸ਼ਨ ਸੀ, ਮੈਂ ਵੀ ਸੀ ਨਾਲ, ਹਾਈ ਪਿੱਚ 'ਤੇ ਮਿਰਜ਼ਾ, ਆਵਾਜ਼ ਉਹਨਾਂ ਦੀ ਬਹੁਤ ਸੀ। ਹੋਰ ਕੋਈ ਐਸੀ ਨਹੀਂ ਵੀ। ਅੱਛਾ, ਉਹ ਤੰਦਰੁਸਤ ਹੋ ਕੇ ਫਿਰ ਸਟੇਜਾਂ ਦੇ ਉੱਤੇ ਜਾਣ ਲੱਗ ਪਏ ਸੀ? ਥੋੜ੍ਹੀ ਦੇਰ ਹੀ ਕੀਤਾ ਉਹਨਾਂ ਨੇ। ਅੱਛਾ, ਬਲੱਡ ਆ ਗਿਆ ਸੀ ਇੱਥੋਂ ਸਿਰ 'ਚੋਂ, ਫਿਰ ਰਹੇ ਮਹੀਨਾ ਕੁ ਹੋਸਪਿਟਲ ਦੇ ਵਿੱਚ, ਫਿਰ ਮੌਤ ਹੋ ਗਈ। ਮੇਰੇ ਖਿਆਲ 1997 ਦੀ ਗੱਲ ਆ ਜਾਂ ਨੇੜੇ ਤੇੜੇ ਦੀ? ਨੇੜੇ ਤੇੜੇ ਦੀ ਹੋਈ ਹੈ। ਉਹਨਾਂ ਦੇ ਉਹਨਾਂ ਦੇ ਜਾਣ ਤੋਂ ਬਾਅਦ, ਇਸ ਦੁਨੀਆ ਤੋਂ ਚਲੇ ਗਏ ਉਹਨਾਂ ਦੇ ਜਾਣ ਤੋਂ ਬਾਅਦ, ਕਿਉਂਕਿ ਇੱਕੋ ਦੌਰ ਮਸ਼ਹੂਰੀ ਵਾਲਾ ਸੀ, ਇੱਕ ਜਦੋਂ ਜੀਵਨ ਸਾਥੀ ਦੁਨੀਆ ਤੋਂ ਚਲਿਆ ਜਾਂਦਾ ਹੈ ਤੇ ਇੱਕ ਬੰਦੇ ਲਈ ਬਹੁਤ ਔਖਾ ਹੁੰਦਾ ਹੈ ਫਿਰ ਰਹਿ ਪਾਉਣਾ, ਇਕੱਲਤਾ ਨੂੰ ਹੰਡਾਉਣਾ, ਫਿਰ ਬੱਚਿਆਂ ਦੀ ਜ਼ਿੰਮੇਵਾਰੀ। ਸੋ ਇਕੱਲਾਪਨ ਕਿਵੇਂ ਹੰਡਾਇਆ ਤੁਸੀਂ? ਉਹ ਤਾਂ ਐਜ਼ ਯੂਜੂਅਲ ਜੀ, ਜੋ ਕਿਸੇ ਵੀ ਇੱਕ ਨਾਲ ਹੋ ਸਕਦਾ ਹੈ। ਆਈ ਐਮ ਨਾਟ ਦਾ ਓਨਲੀ ਪਰਸਨ ਔਨ ਦਿਸ ਅਰਥ। ਕਈ ਸਾਲ ਤਾਂ ਵੈਸੇ ਹੀ ਸਟੇਜ ਦੀ ਦੁਨੀਆ ਤੋਂ ਮੈਂ ਇੱਧਰ ਉੱਧਰ ਰਿਹਾ, ਫਿਰ ਫੋਰਨ ਦੇ ਕਈ ਟੂਰ ਸੀਗੇ ਉੱਧਰ ਚਲੇ ਗਏ, ਫਿਰ ਕੰਟੀਨਿਊ ਰੱਖਿਆ ਆਪਣਾ ਸਿੰਗਿੰਗ ਦਾ, ਕੁਝ ਨਾ ਕੁਛ ਕਰਦੇ ਰਹੇ। ਠੀਕ, ਆਈ ਆਲਵੇਜ਼ ਰਿਮੈਂਬਰ ਹਰ ਐਵਰੀ ਡੇ ਐਵਰੀ ਮੂਮੈਂਟ। ਜੇ ਉਹ ਅੱਜ ਹੁੰਦੇ ਤਾਂ ਤੁਸੀਂ ਮੰਨਦੇ ਹੋ ਵੀ ਭਾਈ ਅੱਜ ਵੀ ਪ੍ਰਸਿੱਧੀ ਦੇ ਸਿਖਰ ਦੇ ਉੱਤੇ ਦੋਵਾਂ ਦੀ ਜੋੜੀ ਨੇ ਤਾਂ ਹੋਣਾ ਹੀ ਸੀ? ਲੈ, ਹੋ ਸਕਦਾ ਉਸ ਤੋਂ ਵੀ ਜ਼ਿਆਦਾ ਹੋਵੇ, ਐਸੀ ਨਹੀਂ ਗੱਲ ਹੈ ਵੀ। ਬਟ ਸਾਡੇ ਟੈਲੈਂਟ ਇਸ ਕਿਸਮ ਦਾ ਸੀ, ਅਸੀਂ ਜਿਵੇਂ ਕਹਿੰਦੇ ਨੇ ਇਹ ਬੰਦਾ ਆਲਰਾਊਂਡਰ, ਅਸੀਂ ਉਸ ਤਰ੍ਹਾਂ ਦੇ ਸੀ। ਡਰਾਮਾ, ਫਿਲਮਸ, ਐਕਟਿੰਗ ਔਰ ਮੈਲੋਡੀ ਸਭ ਕੁਛ ਸੀਗਾ, ਫੋਕ ਵੀ ਸੀਗਾ। ਜਗਮੋਹਨ ਨਾਲ ਦਾ ਮਿਰਜ਼ਾ ਅੱਜ ਤੱਕ ਕਦੇ ਕਿਸੇ ਨੇ ਨਹੀਂ ਗਾਇਆ। ਜਦੋਂ ਜ਼ਿੰਦਗੀ ਦੇ ਵਿੱਚ ਇਕੱਠੇ ਰਹਿੰਦੇ ਹਾਂ, ਬਹਿੰਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ, ਜ਼ਿੰਦਗੀ ਜਿਉਂਦੇ ਹਾਂ, ਕਈ ਮਿੱਠੀਆਂ ਸਲੂਣੀਆਂ ਯਾਦਾਂ ਹੁੰਦੀਆਂ ਜਿਹੜੀਆਂ ਕਦੇ ਵੀ ਭੁੱਲਦੀਆਂ ਨਹੀਂ। ਕੋਈ ਹਾਸੇ ਠੱਠੇ ਵਾਲੀ, ਕੋਈ ਗਮ ਵਾਲੀ, ਕੋਈ ਦੁੱਖ ਵਾਲੀ, ਕੋਈ ਹੈ ਚੇਤੇ ਵੀ ਜਿਹੜੀ ਤੁਹਾਨੂੰ ਇਹ ਲੱਗਦਾ ਹੋਵੇ ਕਿ ਆਖਰੀ ਸਾਹ ਤੱਕ ਇਸ ਗੱਲ ਨੂੰ ਅਸੀਂ ਨਹੀਂ ਭੁੱਲ ਸਕਦੇ, ਤੁਹਾਡੀ ਦੋਵਾਂ ਦੀ ਸਾਂਝ ਨਹੀਂ ਕੋਈ ਐਸੀ ਗੱਲ? ਐਵਰੀ ਮੂਮੈਂਟ ਇਜ਼ ਇਕੁਅਲੀ ਐਜ਼ ਬੈਡ ਐਜ਼ ਗੁੱਡ, ਵਟਸ ਐਵਰ ਇਟ ਇਜ਼, ਕੁਛ ਨਾ ਕੁਛ ਕਹਿ ਲਓ। ਕਈ ਵਾਰੀ ਬੰਦਾ ਘਰੇਲੂ ਸਰਕਮਸਟਾਂਸਿਸ ਐਸੇ ਹੁੰਦੇ ਆ, ਬੰਦਾ ਹੈਪੀ ਨਹੀਂ ਹੁੰਦਾ। ਜੱਜ ਦਾ ਵਿਚਾਰ। ਸੋ ਆਪਾਂ ਹੁਣ ਗੱਲਾਂ ਬਾਤਾਂ ਨੂੰ ਅੱਗੇ ਵਧਾਈਏ। ਹੁਣ ਤੱਕ ਕਿੰਨੇ ਕੁ ਮੁਲਕਾਂ ਦੇ ਵਿੱਚ ਜਾ ਚੁੱਕੇ ਹੋ? ਆਈ ਕਾਂਟ ਕਾਊਂਟ ਯੂ ਨੋ ਦਾ ਕੰਟਰੀਜ਼। ਇੱਕ ਕੰਟਰੀ 'ਚ ਕਈ ਵਾਰੀ 20-20 ਵਾਰੀ ਵੀ ਗਏ ਹਾਂ, ਨਾਰਵੇ, ਸਵੀਡਨ, ਆਸਟ੍ਰੀਆ, ਡੈਨਮਾਰਕ। ਕੋਈ ਐਸਾ ਕੰਟਰੀ ਹੈ ਨਹੀਂ ਵਰਲਡ ਦਾ ਤਕਰੀਬਨ ਜਿੱਥੇ ਅਸੀਂ ਨਹੀਂ ਗਏ। ਮੈਂ ਤਾਂ ਜਗਮੋਹਨ, ਮੈਂ ਪਿੱਛੇ ਜੇ ਮੈਂ ਇਕੱਲਾ ਵੀ, ਹੁਣੇ ਮੈਂ ਕੈਨੇਡਾ ਸ਼ੋਅ ਦੇ ਕੇ ਆਇਆ। ਕੈਨੇਡਾ 'ਚ ਇੱਕ ਸ਼ਹਿਰ ਹੈ ਬਹੁਤ ਵੱਡਾ ਸ਼ਹਿਰ, ਕੀ ਇਲਾਕੇ ਸਮਝੋ ਸੈਰੀ, ਉੱਥੇ ਮੈਂ 2 ਸ਼ੋਅ ਕਰਕੇ ਆਇਆ। ਹੁਣ ਜਿਹੜਾ ਮੇਰਾ ਟੂਰ ਹੋਏਗਾ ਲੰਬਾ ਹੋਏਗਾ, ਆਈ ਮੀਨ ਸਰਚ ਆਫ ਸਮ ਗੁੱਡ ਵਾਇਸ, ਜਿਹਦੇ ਨਾਲ ਡਿਊਟ ਵੀ ਅੱਛੇ ਹੋ ਸਕਣ, ਕੌਮੇਡੀ ਵੀ ਹੋ ਸਕੇ,
ਪਰ ਹੁਣ ਤੱਕ ਕੋਈ ਅਰੇਂਜ ਹੋਇਆ ਨਹੀਂ ਹੈ। ਤੁਸੀਂ ਕਹਿੰਦੇ ਹੋ ਕਿ ਹੁਣੇ ਹੁਣੇ ਵਿਦੇਸ਼ਾਂ ਦੇ ਵਿੱਚ ਪ੍ਰੋਗਰਾਮ ਕਰਕੇ ਆਏ ਹੋ, ਹਾਂਜੀ, ਪਰ ਤੁਹਾਡੇ ਯਾਦ ਘੱਟ ਰਹਿੰਦਾ ਹੁਣ ਜਦੋਂ ਅਸੀਂ ਤੁਹਾਨੂੰ ਹੁਣ ਪੁੱਛਦੇ ਹਾਂ ਵੀ ਇੱਕ ਗੀਤ ਦੀ ਪੇਸ਼ਕਾਰੀ ਕਰਦੇ ਹੋ, ਤੁਸੀਂ ਕਹਿੰਦੇ ਹੋ ਕਿ ਹੁਣ ਚੇਤੇ ਨਹੀਂ ਆ, ਫਿਰ ਉੱਥੇ ਕਿਵੇਂ ਚੇਤੇ ਰੱਖਦੇ ਹੋ? ਉੱਥੇ ਲਿਖ ਕੇ ਲੈ ਜਾਈਦਾ, ਉਹ ਫਿਰ ਮੈਂ ਲਿਖ ਲੈਂਦਾ ਹੱਥ 'ਤੇ ਬਾਂਹ 'ਤੇ, ਜਾਂ ਵੈਸੇ ਯਾਦ ਵੀ ਰਹਿੰਦੀਆਂ ਕਈ ਵਾਰੀ ਬਹੁਤ ਕੁਛ ਯਾਦ ਰਹਿੰਦਾ ਜਿਹੜਾ ਨਹੀਂ ਵੀ ਯਾਦ ਹੋਣਾ ਚਾਹੀਦਾ ਸੀ ਉਹਨਾਂ ਕੁਛ ਰਹਿੰਦਾ। ਮੇਰੀ ਉਹ ਗੱਲ ਫਿਰ ਉੱਥੇ ਅਧੂਰੀ ਰਹਿ ਗਈ ਕਿ ਫਿਰ ਤੁਸੀਂ ਬਾਂਹ 'ਤੇ ਲਿਖ ਲੈਂਦੇ ਹੋ, ਹੱਥ 'ਤੇ ਲਿਖ ਲੈਂਦੇ ਹੋ, ਉਹ ਫਿਰ ਸਟੇਜ ਦੇ ਉੱਤੇ ਹਿੰਟ ਜਿਹਾ ਕੁਛ ਨਾ ਕੁਛ ਲਿਖਿਆ ਜਾ। ਹੁਣ ਜਿਹੜੇ ਸ਼ੋਅ ਲਗਾ ਕੇ ਆਏ ਹੋ ਉਹਦੇ ਵਿੱਚ ਜਿਹੜੇ ਗੀਤ ਤੁਸੀਂ ਗਾਏ, ਉਹਨਾਂ ਗੀਤਾਂ ਦੇ ਵਿੱਚੋਂ ਕੋਈ ਇੱਕ ਗੀਤ ਯਾਦ ਹੈ ਤੁਹਾਨੂੰ? ਹਾਂ, ਉਹ ਸਾਰੇ ਯਾਦ ਨੇ। ਉਹਦੇ ਵਿੱਚ ਸਾਹਿਤਕ ਜਿਵੇਂ ਤੁਹਾਨੂੰ ਸ਼ੁਰੂ ਸੁਣਿਆ ਨਾ, ਬਾਰੀ ਜ਼ੁਲਫ਼ ਕੇ ਸਾਏ ਮੇਂ, ਤੁਸੀਂ ਸ਼ਿਵ ਨੂੰ ਨਿੱਠ ਕੇ ਗਾਇਆ ਤੁਸੀਂ? ਨਹੀਂ, ਸ਼ਿਵ ਕੁਮਾਰ ਬਟਾਲਵੀ ਕਈ ਸੀਰੀਅਸ ਗੀਤ ਤੇ ਉਹ ਸ਼ਿਵ ਕੁਮਾਰ ਬਟਾਲਵੀ ਦੀ ਕੋਈ ਰਚਨਾ ਜੇ ਸਾਂਝੀ ਕਰ ਲਓ ਤਾਂ। ਸ਼ਿਵ ਤਾਂ ਵੈਸੇ ਹੀ ਯਾਦ ਹੈਗਾ ਤਕਰੀਬਨ ਕਾਵੇ, ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ, ਮੈਨੂੰ ਜਦ ਵੀ ਤੁਸੀਂ ਹੋ ਯਾਦ ਆਏ, ਮੈਨੂੰ ਜਦ ਵੀ ਤੁਸੀਂ ਹੋ ਯਾਦ ਆਏ, ਦਿਨ ਦਿਹਾੜੇ ਸ਼ਰਾਬ ਲੈ ਬੈਠਾ, ਵਾਹ, ਦਿਨ ਦਿਹਾੜੇ ਸ਼ਰਾਬ ਲੈ ਬੈਠਾ। ਵਾਹ ਵਾਹ ਵਾਹ, ਕੀ ਬਾਤ ਹੈ! ਸ਼ਿਵ ਕੁਮਾਰ ਬਟਾਲਵੀ ਵਰਗੀ ਕਲਮ ਹੈ ਹੀ ਨਹੀਂ। ਤੁਸੀਂ ਗਾਇਆ ਵੀ ਬੜੇ ਵਧੀਆ ਲਹਿਜ਼ੇ ਦੇ ਵਿੱਚ। ਤੁਸੀਂ ਕੇਦੀਪ ਸਾਹਿਬ ਵਾਰ ਵਾਰ ਇਹ ਗੱਲ ਕਹਿੰਦੇ ਹੋ ਕਿ ਜੇਕਰ ਜਗਮੋਹਨ ਵਰਗੀ ਕੋਈ ਕੁੜੀ ਲੱਭ ਜਾਵੇ ਤਾਂ ਅੱਜ ਵੀ ਗਾਉਣਾ, ਅੱਜ ਵੀ ਉਹੋ ਜਿਹੀਆਂ ਪੇਸ਼ਕਾਰੀਆਂ ਕਰਨੀਆਂ। ਤੁਸੀਂ ਇਹ ਵੀ ਕਹਿੰਦੇ ਹੋ ਕਿ ਅੱਜ ਤੱਕ ਉਹੋ ਜਿਹੀ ਕੁੜੀ ਜਿਹਦੇ ਵਿੱਚ ਨਖਰਾ ਵੀ ਹੋਵੇ, ਆਵਾਜ਼ ਵੀ ਹੋਵੇ, ਵਿਆਕਰਨਿਕ ਸ਼ੁੱਧਤਾ ਵੀ ਹੋਵੇ, ਉਹ ਮਿਲੀ ਨਹੀਂ, ਮਨ ਲਓ ਕੇ ਮਿਲ ਜਾਂਦੀ ਹੈ, ਫਿਰ ਤੁਸੀਂ ਕੀ ਪੇਸ਼ਕਾਰੀਆਂ ਕਰਨੀਆਂ? ਤੁਹਾਡੇ ਅੰਦਰ ਕੀ ਬਲਬਲੇ ਆ, ਕੀ ਖਿਆਲ ਆ ਤਾ ਜੋ ਅਧੂਰਾ ਪਿਆ ਕਿ ਤੁਸੀਂ ਉਹ ਸੰਪੂਰਨ ਕਰਨਾ ਚਾਹੁੰਦੇ ਹੋ? ਨਹੀਂ, ਦੈਟਸ ਨਾਟ ਪੋਸੀਬਲ, ਨੈਵਰ ਐਵਰ। ਉਹ ਤਾਂ ਕਿਸੇ ਦੀ ਲਾਈਫ ਦੇ ਵਿੱਚ ਹੁੰਦਾ ਨਹੀਂ ਹੈ, ਲੇਕਿਨ ਇਹ ਹੈ ਵੀ ਜਿਹੜੇ ਬੰਦੇ ਦੇ ਪ੍ਰੋਫੈਸ਼ਨਲੀ ਬੰਦਾ ਥੋੜ੍ਹਾ ਜਿਹਾ ਹੋਰ ਐਕਟਿਵ ਹੋ ਜਾਂਦਾ ਜੀ। ਜੇ ਕੋਈ ਇਸ ਕਿਸਮ ਦੀ ਆਵਾਜ਼, ਸ਼ਕਲ, ਐਕਸ਼ਨ ਦੇ ਹਿਸਾਬ ਨਾਲ ਜਗਮੋਹਨ ਵਰਗੀ ਲੜਕੀ ਮਿਲੇ ਤਾਂ ਅਸੀਂ ਮਿਊਜ਼ਿਕ ਦੇ ਮੈਦਾਨ ਵਿੱਚ ਪਿੱਛੇ ਨੂੰ ਜਾਣ ਦੀ ਬਜਾਏ ਹੋਰ ਅੱਗੇ ਜਾਵਾਂਗੇ ਜੀ। ਔਰ ਮੇਰੀ ਕੋਸ਼ਿਸ਼ ਤਾਂ ਹੁੰਦੀ ਹੈ, ਰੱਬ ਕਰੇ ਕੋਈ ਆਵਾਜ਼ ਐਸੀ ਹੋਵੇ, ਪਰ ਮੈਨੂੰ ਹੋ ਸਕਦੀਆਂ ਆਵਾਜ਼ਾਂ ਹੋਣਗੀਆਂ ਵੀ ਦੁਨੀਆ 'ਚ ਤੁਹਾਡੇ ਸੰਪਰਕ 'ਚ ਨਹੀਂ। ਹਾਂ, ਹੋ ਸਕਦਾ ਸਰ, ਪਰ ਜੇ ਕੋਈ ਹੈ, ਮੈਂ ਆਇਆ ਸੰਪਰਕ ਦੇ ਵਿੱਚ, ਦੇਰ ਆਰ ਫਿਊ ਗਰਲਸ ਹੇਅਰ ਇਨ ਪੰਜਾਬ, ਪਰ ਫਿਰ ਵੀ ਉਹ ਗੱਲ ਨਹੀਂ ਸੀ ਜੀ। ਈਵਨ ਇੱਕ ਲੜਕੀ ਮੈਨੂੰ ਮਿਲੀ, ਆਈ ਡੋਂਟ ਵਾਂਟ ਟੂ ਮੈਂਸ਼ਨ ਦਾ ਨੇਮ, ਕਹਿੰਦਾ ਜੇ ਤੁਸੀਂ ਦੋਨੇ ਜਾਣੇ ਇੱਦਾਂ ਕਰੋ, ਮੇਰੀ ਲੜਕੀ ਸਟੇਜ 'ਤੇ ਜਾਣ ਤੋਂ ਪਹਿਲਾਂ ਕਹਿੰਦੀ ਹੈ ਮੈਂ ਹੀ ਇਲਤਜਾ ਕਰਦੀ ਹਾਂ ਵਾਹਿਗੁਰੂ ਕੋਲੇ, ਮੇਰੀ ਆਵਾਜ਼, ਮੇਰਾ ਟੈਲੈਂਟ ਜਗਮੋਹਨ ਵਰਗਾ ਹੋਵੇ। ਮੈਂ ਕਿਹਾ ਜਗਮੋਹਨ ਵਾਜ਼ ਵੈਰੀ ਟੈਲੈਂਟਿਡ, ਇਹ ਕੁਦਰਤੀ ਗੱਲ ਹੈ, ਹੁਣ ਉਹ ਨਹੀਂ ਹੈ, ਫਿਰ ਵੀ ਟਰਾਈ ਕਰਦੇ ਹਾਂ ਅਸੀਂ ਪੂਰੀ ਵੀ ਜੇ ਕੋਈ ਅੱਛੀ ਆਵਾਜ਼ ਮਿਲੇ ਜੀ। ਹੁਣ ਤੱਕ ਤੁਸੀਂ ਬਹੁਤ ਸਾਰੇ ਗੀਤ ਗਾ ਲਏ, ਹੁਣ ਤੱਕ ਬਹੁਤ ਸਾਰੇ ਗੀਤ ਨਿਭਾ ਲਏ ਬਾਖੂਬੀ, ਪਰ ਕੁਝ ਗੀਤ ਇਹੋ ਜਿਹੇ ਹੁੰਦੇ ਨੇ ਜਿਹੜੇ ਹਮੇਸ਼ਾ ਇਨਸਾਨ ਦੇ ਦਿਲ ਦੇ ਨੇੜੇ ਰਹਿੰਦੇ ਨੇ, ਜਿਹੜੇ ਬੰਦੇ ਨੂੰ ਲੱਗਦਾ ਵੀ ਆਹ ਜਿਹੜਾ ਗੀਤ ਹੈ ਨਾ, ਇਹਦੇ ਨਾਲ ਦਾ ਦੁਬਾਰਾ ਨਹੀਂ ਗਾ ਹੋਇਆ, ਇਹਦੇ ਵਰਗਾ ਨਹੀਂ ਦੁਬਾਰਾ ਬਣਿਆ, ਚਾਹੇ ਲੱਖ ਕੋਸ਼ਿਸ਼ਾਂ ਕਰ ਲਓ, ਉਹ ਕਿਹੜੇ ਗੀਤ ਨੇ? ਓ ਇਟਸ ਵੈਰੀ ਟ੍ਰਿਕੀ ਕੁਐਸਚਨ। ਮੈਨੂੰ ਤਾਂ ਤਕਰੀਬਨ ਆਪਣਾ ਹਰ ਗੀਤ ਹੀ ਅੱਛਾ ਲੱਗਦਾ ਹੈ ਜੀ, ਪਰ ਫਿਰ ਵੀ ਸੀਰੀਅਸ ਗੀਤ ਵੀ ਮੈਂ ਅਗੜ ਗਏ, ਸ਼ਿਵ ਬਹੁਤ ਗਾਇਆ, ਸ਼ਿਵ ਦਾ ਇੱਕ ਗੀਤ ਹੈ ਉਹ ਮੇਰਾ ਹਰ ਜਗ੍ਹਾ 'ਤੇ ਪਾਪੂਲਰ ਹੈ, ਕੁਝ ਰੁੱਖ ਮੈਨੂੰ ਪੁੱਤ ਲੱਗਦਾ, ਉਹ ਮੇਰਾ ਬਹੁਤ ਪਾਪੂਲਰ ਹੈ। ਹੋਰ ਦੇਰ ਆਰ ਲੋਟ ਆਫ ਸੌਂਗ ਸ਼ਿਵ ਦਾ, ਅਤੇ ਆਇੰਦਾ ਕੋਸ਼ਿਸ਼ ਕਰੂੰਗਾ ਮੈਂ ਕਿ ਪਹਿਲਾਂ ਨਾਲੋਂ ਅੱਛੇ ਗੀਤ ਬਿਲਕੁਲ ਹੋਰ ਵੀ ਕੰਪੋਜ਼ ਕਰਕੇ ਮੈਂ ਪਬਲਿਕ 'ਤੇ ਨਜ਼ਰ ਕਰਾਂ। ਕੋਈ ਹਸਰ ਤਾਂ ਅਧੂਰੀ ਰਹਿ ਗਈ ਹੋਵੇ ਇਸ ਸਫ਼ਰ ਦੇ ਵਿੱਚ ਵੀ ਜੇ ਕਿਤੇ ਜਗਮੋਹਨ ਜੀ ਨਾ ਜਾਂਦੇ ਤਾਂ ਆਹ ਵੀ ਗੱਲ ਪੂਰੀ ਕਰ ਲੈਂਦੇ, ਆਹ ਵੀ ਕੰਮ ਕਰਨਾ ਬਾਕੀ ਸੀ, ਆਹ ਵੀ ਕੋਈ ਹਸਰ ਤਾਂ ਹੈਗੀਆਂ? ਜੇ ਜਗਮੋਹਨ ਜੀ ਛੇਤੀ ਨਾ ਤੁਰ ਜਾਂਦੇ
ਸਾਡਾ ਨੈਕਸਟ ਸੀ ਕਿਉਂਕਿ ਮੈਂ ਆਈ ਬਿਲੋਂਗ ਟੂ ਬੋਂਬੇ ਬਚਪਨ ਤੋਂ ਲੈ ਕੇ ਮੈਂ ਬੜੇ ਬੜੇ ਅੱਛੇ ਟੋਪ ਡਾਇਰੈਕਟਰਸ ਨਾਲ ਕੰਮ ਕੀਤਾ, ਮਿਊਜ਼ਿਕ ਡਾਇਰੈਕਟਰਾਂ ਨਾਲ, ਫੋਟੋਗ੍ਰਾਫਰਸ ਨਾਲ। ਸਾਡੀ ਇਹ ਸੀ ਵੀ ਅਸੀਂ ਅੱਛੀਆਂ ਅੱਛੀਆਂ ਫਿਲਮਾਂ ਬਣਾਈਏ। ਮੈਂ ਚੁਬੋ ਉਹਨੂੰ ਨਾਲ ਲੈ ਕੇ, ਸ਼ੀ ਵਾਜ਼ ਵੈਰੀ ਟੈਲੈਂਟਿਡ, ਉਹਨੂੰ ਨਾਲ ਲੈ ਕੇ ਫਿਰ ਫਿਲਮ ਇੰਡਸਟਰੀ 'ਚ ਅਸੀਂ ਹੋਰ ਟੋਪ ਹੁੰਦੇ। ਬੰਬੇ 'ਚ ਹਾਂ ਸਾਡਾ ਸਾਰਾ ਕੁਛ, ਲੇਕਿਨ ਪਰ ਫਿਰ ਵੀ ਉਹ ਗੱਲ ਨਹੀਂ ਬਣਦੀ ਹੈ ਨਾ, ਅਤੇ ਉਹ ਟੀਮ ਅੱਛੀ ਨਾ ਹੋਵੇ। ਜਿਵੇਂ ਆਮ ਹੈ ਕੁਛ ਬੀਬੀ ਜਿਹਨਾਂ ਦਾ ਟੋਲਾ ਹੈ, ਅੱਛਾ ਗਾਉਂਦੇ ਨੇ, ਅੱਛਾ ਅਰਨ ਕਰਦੇ ਨੇ। ਪਰ ਉਸ ਵੇਲੇ ਦੇ ਵਿੱਚ ਵੀ ਜਿਹੜੀਆਂ ਫਿਲਮਾਂ ਬਣਦੀਆਂ ਸੀ, ਜਿਹੜੇ ਮਸ਼ਹੂਰ ਕਲਾਕਾਰ ਸੀ ਉਹਨਾਂ ਦਾ ਗਾਣਾ ਦਰਜ ਕਰ ਲੈਂਦੇ ਸੀ ਫਿਲਮ ਦੇ ਵਿੱਚ, ਅਖਾੜਾ ਫਿਲਮਾ ਲੈਂਦੇ ਸੀ। ਕਈ ਉਸ ਵੇਲੇ ਦੇ ਗਾਇਕ ਆ ਜਿਹੜੇ ਉਹ ਫਿਲਮਾਂ ਦੇ ਵਿੱਚ ਖਲਨਾਇਕ ਜਾਂ ਨਾਇਕ ਦੇ ਤੌਰ 'ਤੇ ਵੀ ਆਏ ਆ, ਤੁਹਾਨੂੰ ਕਦੇ ਮੌਕਾ ਨਹੀਂ ਇਹੋ ਜਿਹਾ ਮਿਲਿਆ ਸੀ? ਨਹੀਂ, ਆਈ ਹੈਵ ਨੈਵਰ ਟ੍ਰਾਈਡ। ਮੈਂ ਬਹੁਤਾ ਸਟੇਜ 'ਤੇ ਬਿਜ਼ੀ ਰਿਹਾ, ਮੌਕਾ ਤਾਂ ਮਿਲ ਸਕਦਾ ਸੀ। ਪਰ ਜਗਮੋਹਨ ਜੀ ਤਾਂ ਬਹੁਤ ਉੱਚੇ ਲੰਮੇ ਕੱਦ ਦੇ ਸੀ, ਉਹ ਬੜੇ ਸੁਨੱਖੇ ਸੀ, ਬੜੇ ਰੋਬਦਾਰ ਸੀ। ਜਗਮੋਹਨ ਨੇ ਕਾਫੀ ਫਿਲਮਾਂ 'ਚ ਕੰਮ ਕੀਤਾ। ਕਿਹੜੀਆਂ ਕਿਹੜੀਆਂ, ਕੋਈ ਮਸਲਨ ਇੱਕ ਦੋ ਯਾਦ? ਇੱਕ ਗੱਲ ਉੱਥੇ, ਕਾਫੀ ਪੰਜਾਬੀ ਫਿਲਮਾਂ ਸੀਗੀਆਂ। ਤੁਹਾਡੇ ਤੱਕ ਕਦੇ ਕਿਸੇ ਨੇ ਪਹੁੰਚ ਵੀ ਨਹੀਂ ਕੀਤੀ ਵੀ ਤੁਸੀਂ ਵੀ ਕਿਸੇ ਫਿਲਮ ਦੇ ਵਿੱਚ ਅਦਾਕਾਰੀ ਕਰਕੇ ਦਿਖਾਓ? ਉਹ ਇਸ ਕਾਬਲ ਨਹੀਂ ਸੀਗੀ, ਆਪ ਫਿਲਮ ਵੀ ਵਿਚਾਰੀ ਇੱਧਰ ਉੱਧਰ ਹੀ ਚਲੀ ਗਈ। ਹਰ ਬੰਦਾ ਇਹ ਜਿਹੜੇ ਹੁਣ ਉੱਠਦੇ ਆ, ਕਰਦੇ ਆ, ਕਰਾਉਂਦੇ ਆ, ਸਾਰੇ ਨਾ ਕਿਸੇ ਡਾਇਰੈਕਟਰ ਦੇ ਨਾਲ ਰਹੇ, ਨਾ ਕਿਸੇ ਮਿਊਜ਼ਿਕ ਡਾਇਰੈਕਟਰ ਨਾਲ ਰਹੇ। ਹਰ ਬੰਦਾ ਫਿਲਮ ਮੇਕਰ ਨਹੀਂ ਹੋ ਸਕਦਾ, ਬਿਮਲ ਰਾਏ ਨਹੀਂ ਹੋ ਸਕਦਾ ਹਰ ਬੰਦਾ, ਨਾ ਹੀ ਰਾਜ ਕਪੂਰ ਹੋ ਸਕਦਾ। ਇਹ ਤਾਂ ਇਹ ਕੁਦਰਤੀ ਹੁੰਦਾ ਜ਼ਿਹਨ ਦੇ ਵਿੱਚ ਡਾਇਰੈਕਸ਼ਨ, ਔਰ ਇਹ ਹਰੇਕ ਬੰਦੇ ਦੇ ਪਾਸ ਦਾ ਰੋਗ ਨੇ। ਮੈਂ ਹੁਣ ਬਣਾ ਰਿਹਾ ਇੱਕ ਮੇਰੀ ਫਿਲਮ, ਮੇਰਾ ਟਾਈਟਲ ਰਿਕਾਰਡ ਹੈ ਮੇਰੇ ਕੋਲ, ਇੱਕ ਤਾਂ ਹੈਗਾ ਮਹਾਰਾਜਾ ਜੱਸਾ ਸਿੰਘ। ਥੋੜ੍ਹਾ ਜਿਹਾ ਉੱਚੀ ਬੋਲੋ। ਹਾਂਜੀ, ਮਹਾਰਾਜਾ ਜੱਸਾ ਸਿੰਘ ਰਾਮਗੜੀ ਆ, ਉਹਨਾਂ ਦੀ ਹਿਸਟਰੀ ਮੈਂ ਪੜ੍ਹੀ ਗੌਰ ਨਾਲ, ਬਹੁਤ ਜ਼ਬਰਦਸਤ, ਮੁਗਲਾਂ ਮਗਲਾਂ ਦੇ ਨਾਲੋਂ ਵੀ ਅੱਛੀ ਸੀ। ਔਰ ਹੋਰ ਕੁਛ ਮੇਰੀ ਜਿਵੇਂ ਹੁਣ ਮੈਂ ਉਹ ਤਾਂ ਮੈਂ ਬਣਾਈ ਦੇਣੀ, ਇਹਨਾਂ ਦਿਨਾਂ 'ਚ ਹੀ ਬਣੇਗੀ। ਪਰ ਫਿਲਮਾਂ ਦੇ ਉੱਤੇ ਤਾਂ ਹੁਣ ਪੈਸੇ ਬਹੁਤ ਲੱਗਦੇ, ਕਰੋੜਾਂ ਰੁਪਈਆ ਲੱਗਦਾ। ਮੈਂ ਤੁਹਾਨੂੰ ਦੱਸਦਾ, ਉਹ ਵੀ ਦੱਸਦਾ, ਮਾਈ ਮੋੜੋ ਪੋਸਟ ਜਿਹੜੀ ਹੈ ਉਹ ਮੈਂ ਬਹੁਤ ਹੀ ਜਲਦੀ, ਜਲਦੀ ਤੋਂ ਜਲਦੀ ਮੈਂ ਉਹਨੂੰ ਇੱਕ ਮਿਊਜ਼ੀਕਲ ਹਿੱਟ ਬਣਾਉਣਾ ਹੈ, ਨਾਟ ਓਨਲੀ ਕੋਮੇਡੀ। ਮਾਈ ਮੋੜੋ ਪੋਸਟ ਉਹਦੇ ਵਿੱਚ ਸੂਤਰਧਾਰ ਦਾ ਕੰਮ ਕਰਨਗੇ। ਜਿਸ ਤਰ੍ਹਾਂ ਨਦੀ ਕਿਨਾਰੇ ਬੈਠੇ ਮਾਈ ਮੋੜੋ ਪੋਸਟ, ਜੋ ਵੀ ਮੇਰੇ ਨਾਲ ਹੋਏਗੀ, ਨਵੇਂ ਮਰ ਜਾਣੇ ਆ ਪੋਸਤੀ ਆ। ਮੈਨੂੰ ਇਹ ਨਹੀਂ ਸਮਝ ਆਈ ਵੀ ਲੰਬੜਦਾਨੇ ਨਿੰਮੋ ਦਾ ਵਿਆਹ ਗੱਜੂ ਦੇ ਮੁੰਡੇ ਨਾਲ ਕਿਉਂ ਕਰਤਾ, ਉਹ ਤਾਂ ਐਡਾ ਨਲਾਇਕ ਸੀ। ਮੈਂ ਕਿਹਾ ਮਾਈ ਮੋੜੋ ਤੈਨੂੰ ਕੀ ਦੱਸਾਂ ਕਿਉਂ ਕਰਤਾ, ਕਹਿੰਦੇ ਦੱਸ। ਗੱਲ ਐ ਸੀ, ਸੀਨ ਸ਼ੁਰੂ ਹੋ ਰਿਹਾ, ਉਹ ਮੈਂ ਹਰ ਜਗ੍ਹਾ ਦੇ ਉੱਤੇ ਨਾ ਮਾਈ ਮੋੜੋ ਪੋਸਟ, ਕਿਤੇ ਮੈਂ ਦੁਕਾਨਾ ਪਾਣੀ ਦੇ ਵਿੱਚ ਲੱਤਾਂ ਲਮਕਾਈ ਬੈਠੇ ਦੋਨੇ ਜਣੇ, ਨਾ ਮੈਂ ਗੱਲ ਸੁਣ, ਉਹੀ ਸੇਮ ਸੇਮ ਸ਼ੋਟ, ਇਸੇ ਨਿਊ ਆਈਡੀਆ। ਤੁਹਾਡੇ ਨਾਲ ਗੱਲਾਂ ਕਰਕੇ ਬਹੁਤ ਵਧੀਆ ਲੱਗ ਰਿਹਾ। ਇਸ ਤਰ੍ਹਾਂ ਜਾਪ ਰਿਹਾ ਜਿਵੇਂ ਅਸੀਂ ਕੋਈ ਫਿਲਮ ਹੀ ਵੇਖ ਰਹੀ ਹੋਈਏ, ਕਿ ਜਿਵੇਂ ਜਿਵੇਂ ਤੁਸੀਂ ਦੱਸ ਰਹੇ ਹੋ ਉਹ ਲੱਗ ਰਿਹਾ ਕਿ ਅਸੀਂ ਤੁਹਾਡੇ ਨਾਲ ਹੀ ਸੀ ਉੱਥੇ। ਇਹ ਉਹ ਵੀ ਲੱਗ ਰਿਹਾ ਵੀ ਜਿਵੇਂ ਨਾ ਕਿਸੇ ਆਪਣੇ ਵੱਡੇ ਵਡੇਰੇ ਦੇ ਕੋਲੇ ਬੈਠ ਕੇ ਜ਼ਿੰਦਗੀ ਦੇ ਤਜਰਬੇ ਜਿਹੜੇ ਉਹ ਸੁਣ ਰਹੇ ਹੋਗੇ। ਤੁਸੀਂ ਭਾਵੇਂ ਉਮਰ ਨਹੀਂ ਦੱਸੀ, ਅਸੀਂ ਪੁੱਛਣੀ ਵੀ ਨਹੀਂ, ਤੁਸੀਂ ਵਿਆਹ ਦਾ ਸਾਲ ਨਹੀਂ ਦੱਸਿਆ, ਅਸੀਂ ਪੁੱਛਣਾ ਵੀ ਨਹੀਂ ਜੀ। ਤੁਹਾਡੀ ਮੁਹੱਬਤ ਕਦੋਂ ਪ੍ਰਵਾਨ ਚੜੀ ਅਸੀਂ ਪੁੱਛਣਾ ਵੀ ਨਹੀਂ, ਪਰ ਹਾਂ ਬਹੁਤ ਚੰਗਾ ਲੱਗਾ ਸੱਚੀ ਮੁੱਚੀ। ਵਾਟ ਡੂ ਯੂ ਮੀਨ ਮੇ ਵੱਡਾ ਵਡੇਰਾ? ਲੋਕਾਂ ਨੇ ਤਾਂ ਹੁਣ ਤਾਂ ਹੀ ਪਾਇਆ ਮੇਰੇ ਆਲੇ ਦੁਆਲੇ ਘੇਰਾ। ਤੁਹਾਡੀ ਗਾਇਕੀ ਦੇ ਸਫ਼ਰ ਦੇ ਬਾਰੇ ਚ ਅਸੀਂ ਜਾਣ ਲਿਆ, ਤੁਹਾਡੀ ਗਾਇਕੀ ਦੇ ਜਿਹੜੇ ਜੋ ਵੀ ਹੁਣ ਤੱਕ ਉਤਾਰ ਚੜਾ ਰਹੇ ਉਹਨਾਂ ਸਾਰਿਆਂ ਦੇ ਬਾਰੇ ਚ ਅਸੀਂ ਤੁਹਾਡੇ ਨਾਲ ਗੱਲ ਕਰ ਲਈ। ਪਰ ਜੇਕਰ ਹੁਣ ਮੌਜੂਦਾ ਸਮੇਂ ਦੀ ਆਪਾਂ ਗੱਲ ਕਰੀਏ, ਅੱਜ ਦੇ ਸਮੇਂ ਦੀ ਗੱਲ ਕਰੀਏ, ਤੇ ਅੱਜ ਦੇ ਸਮੇਂ ਦੀ ਗਾਇਕੀ, ਪਹਿਲਾਂ ਇਹ ਦੱਸੋ ਵੀ ਕਿੰਨੇ ਕੁ ਗੀਤ ਸੁਣਦੇ ਹੋ ਅੱਜ ਕੱਲ੍ਹ ਦੇ? ਹੁਣ ਟੀਵੀ ਦੇਖਦੇ ਹੋ? ਬਹੁਤ ਘੱਟ ਦੇਖਦਾ ਪੰਜਾਬੀ, ਸਭ ਤੋਂ ਘੱਟ ਦੇਖਦਾ ਮੈਂ। ਉਹਦੇ ਪਿੱਛੇ ਕਾਰਨ? ਕਾਰਨ ਕੋਈ ਨਹੀਂ, ਕਾਰਨ ਇਹ ਹੈ ਵੀ ਹੋਰ ਹੀ ਹੋਰ ਕੁਛ ਹੋ ਰਿਹਾ ਜੋ ਸਾਡੇ ਵੇਲੇ ਸੀ ਉਹ ਨਹੀਂ ਹੈ। ਮਤਲਬ ਵੀ ਜਿਸ ਤਰ੍ਹਾਂ ਮੈਂ ਪਸੰਦ ਕਰਦਾ ਸੀ, ਮੈਂ ਕੋਈ ਨਵੀਂ ਚੀਜ਼ ਲਿਆਵਾਂ, ਮੈਂ ਸ਼ਿਵ ਗਾਵਾਂ। ਇੱਥੇ ਕੁਛ ਕੁਛ ਗੱਲਾਂ ਹੁੰਦੀਆਂ ਅੱਛੀਆਂ, ਜ਼ਿਆਦਾਤਰ ਨਹੀਂ ਜੀ, ਅਤੇ ਉਹ ਫਿਰ
ਮੈਂ ਬਹੁਤ ਘੱਟ ਹੀ ਦੇਖਦਾ ਹੁੰਦਾ। ਵੈਸੇ ਤਾਂ ਜਨਰਲ 'ਚ ਕੋਈ ਨਾ ਕੋਈ ਚੈਨਲ ਲਾਈਦਾ, ਜਿਹੜਾ ਚੈਨਲ ਲਾਈਦਾ ਉਸ ਚੈਨਲ ਦੇ ਜਿਹੜਾ ਮਾਲਕ ਹੈ ਉਹਨੂੰ ਇਹ ਨਹੀਂ ਪਤਾ ਮੈਂ ਕਿਹਨੂੰ ਲਿਆ ਰਿਹਾ, ਕੀ ਉਹ ਇਸ ਕਾਬਲ ਹੈ ਕਿ ਪਬਲਿਕ ਸਾਹਮਣੇ ਮੁਤਾਸਰ ਹੋਊਗਾ, ਵੀ ਕਿਸ ਤਰ੍ਹਾਂ ਉਹਨੂੰ ਅਸੀਂ ਪੇਸ਼ ਕਰਾਂਗੇ ਕਿ ਉਹ ਕਿੰਨਾ ਕੁ ਕਾਬਲ ਹੈ। ਅੱਜ ਦੀ ਗਾਇਕੀ ਤੋਂ ਕਿੰਨੇ ਕੁ ਨਿਰਾਸ਼ ਆ? ਪਰ ਆਈ ਕਾਂਟ ਸੇ ਦਾ ਪਰਸੈਂਟੇਜ, ਲੋਟ ਆਫ ਪੀਪਲਸ ਆਰ ਅਨੋਇਡ। ਕੀ ਸਮਝਦੇ ਅੱਜ ਦੀ ਪੰਜਾਬੀ ਗਾਇਕੀ ਨੂੰ ਲੈ ਕੇ ਤੁਹਾਡੇ ਵਿਚਾਰ ਕੀ ਨੇ? ਓਏ ਇਟਸ ਵੈਰੀ ਟੀਡੀਅਸ ਕੁਐਸਚਨ, ਮੈਂ ਤੁਹਾਨੂੰ ਦੱਸਦਿਆਂ। I don't want that the people should hit me unnecessarily. ਪਰ ਜੇਕਰ ਤੁਸੀਂ ਵੱਡੇ ਹੋ, ਜਿਹੜੇ ਸੀਨੀਅਰ ਹੋ, ਜਿਹੜੇ ਮੰਝੇ ਹੋਏ ਹੋ, ਜਿਹੜੇ ਉਹ ਨਾ ਕੋਈ ਆਪਣੀ ਪ੍ਰਤੀਕਿਰਿਆ ਦੇਵੋਗੇ ਵਰਤਮਾਨ ਦੇ ਉੱਤੇ ਤਾਂ ਉਹ ਸਿੱਖਣਗੇ ਕਿਵੇਂ? ਕਿਉਂਕਿ ਤੁਸੀਂ ਉਹ ਵੇਲਾ ਹੰਡਾਇਆ, ਤੁਸੀਂ ਉਹ ਦੌਰ ਵੇਖਿਆ ਜਦੋਂ ਨਾ ਟੀਵੀ ਚੈਨਲਾਂ ਦੇ ਉੱਤੇ ਮਸ਼ਹੂਰੀ ਹੁੰਦੀ ਸੀ। ਬਿਲਕੁਲ, ਸਿਰਫ ਟੀਵੀ ਚੈਨਲਾਂ ਤੇ ਕੋਈ ਮਸ਼ਹੂਰੀ ਨਹੀਂ, ਕੋਈ ਇੰਟਰਨੈਟ ਨਹੀਂ, ਕੋਈ ਯੂਟਿਊਬ ਨਹੀਂ, ਪਰ ਫਿਰ ਵੀ ਲੋਕਾਂ ਦੀ ਜ਼ੁਬਾਨ ਦੇ ਉੱਤੇ ਤੁਹਾਡਾ ਨਾਂ ਸੀ, ਲੋਕ ਤੁਹਾਨੂੰ ਜਾਣਦੇ ਸੀ। ਹੁਣ ਤਵੇ ਉਦਾਂ ਲਾਉਂਦੇ ਆ, ਉਦੋਂ ਤਵੇ ਚੱਲਦੇ ਸੀ, ਤੁਹਾਡੇ ਅਖਾੜੇ ਵੇਖਣ ਦੇ ਲਈ ਲੋਕ ਦੂਰੋਂ ਦੂਰੋਂ ਚੱਲ ਕੇ ਆਉਂਦੇ ਸੀ, ਹੈਨਾ। ਪਰ ਅੱਜ ਦਾ ਜਿਹੜਾ ਦੌਰ ਹੈ, ਅੱਜ ਹਰੇਕ ਸਹੂਲਤ ਤੁਹਾਡੇ ਕੋਲ ਹੈ, ਘਰ ਦੇ ਵਿੱਚ ਟੀਵੀ ਹੈ, ਇੰਟਰਨੈਟ ਹੈ, ਫੋਨਾਂ ਦੇ ਵਿੱਚ ਗਾਣੇ ਨੇ, ਸੋ ਅੱਜ ਦੇ ਦੌਰ ਦੇ ਵਿੱਚ ਗਾਇਕੀ ਜਿਹੜੀ ਆ ਉਹਨੂੰ ਕਿਸ ਮਿਆਰ ਦੇ ਉੱਪਰ ਵੇਖਦੇ ਹੋ ਤੁਸੀਂ ਪੰਜਾਬੀ ਗਾਇਕੀ? ਦੇਖੋ ਜੀ, ਅੱਜ ਦੇ ਗਾਇਕ, ਅੱਜ ਦੇ ਸਟਾਈਲ 'ਚ ਜਿਹੜੇ ਗਾਇਕ ਨੇ ਉਹਨਾਂ ਨੂੰ ਜਿਹੜੇ ਉਹਨਾਂ ਦੇ ਆਪਣੇ ਆਪਣੇ ਆ ਉਹ ਸੁਣਦੇ ਆ, ਬਾਕੀ ਜਿਹੜੀ ਇੱਕ ਬੜੀ ਉਮਦਾ ਚੀਜ਼ ਹੋਊਗੀ ਉਹਨੂੰ ਹਰ ਕੋਈ ਸੁਣੇਗਾ। ਜੇ ਕੋਈ ਚੀਜ਼ ਉਮਦਾ ਹੋਏਗੀ ਉਹਨੂੰ ਹਰ ਕੋਈ ਸੁਣੇਗਾ। ਇੱਕ ਹੋਰ ਦੱਸੋ ਕਿ ਕੋਈ ਵੇਲਾ ਸੀਗਾ ਜਦੋਂ ਲੁਧਿਆਣੇ ਦੀ ਸੰਗੀਤ ਮੰਡੀ ਦੀ ਦੁਨੀਆ ਭਰ 'ਚ ਚਰਚਾ ਹੁੰਦੀ ਸੀ, ਧਿਆਨ ਸਿੰਘ ਕੰਪਲੈਕਸ ਕਲਾਕਾਰਾਂ ਦਾ ਘਰ ਮੰਨਿਆ ਜਾਂਦਾ ਸੀ, ਹੁਣ ਇੱਥੇ ਘਰ ਨਹੀਂ, ਉਹ ਆਬਾਦ ਨਹੀਂ ਰਿਹਾ ਉਸ ਤਰੀਕੇ ਨਾਲ, ਇਹਦੇ ਪਿੱਛੇ ਕੀ ਕਾਰਨ ਮੰਨਦੇ ਹੋ ਵੀ ਸੰਗੀਤ ਦੀ ਪਰਿਭਾਸ਼ਾ ਬਦਲ ਗਈ, ਸਰੋਤਿਆਂ ਦਾ ਸੁਣਨ ਸਵਾਦ ਬਦਲ ਗਿਆ, ਲੋਕਾਂ ਤੱਕ ਪਹੁੰਚ ਦਾ ਤਰੀਕਾ ਬਦਲ ਗਿਆ ਜਾਂ ਕੋਈ ਹੋਰ ਆ? ਨਹੀਂ, ਐਸੀ ਵੀ ਗੱਲ ਨਹੀਂ ਹੈਗਾ। ਮਿਊਜ਼ਿਕ ਦਾ ਟ੍ਰੈਂਡ ਜਿਹੜਾ ਹੈ, ਕੰਪੋਜੀਸ਼ਨਸ ਦਾ ਕੰਮ ਵੀ ਢਿੱਲਾ ਹੋਇਆ ਹੋਇਆ ਬਹੁਤ ਜ਼ਿਆਦਾ। ਸੋ ਆਪਣੀ ਆਪਣੀ ਚੋਇਸ ਵੀ ਹੈ, ਹਰ ਬੰਦਾ ਪਿਕਚਰ ਦੇਖਣ ਦੀ ਜਿਵੇਂ ਚੋਇਸ ਹੁੰਦੀ ਹੈ ਨਾ, ਆਮ ਤੌਰ 'ਤੇ 90% 60% ਫੇਲ ਜਾਂਦੀਆਂ ਫਿਲਮਾਂ। ਕਿਉਂ? ਕਿਉਂਕਿ ਫਿਲਮ ਬਕਾਇਦਾ ਤੌਰ ਦੇ ਉੱਤੇ ਅੱਛੀ ਨਹੀਂ ਹੁੰਦੀ, ਡਾਇਰੈਕਸ਼ਨ ਔਰ ਉਹਦਾ ਹੈ ਕਿ ਮਤਲਬ ਕੀ ਹੈ ਅੰਦਰੋਂ। ਹਰ ਮੂਵੀ ਦੇ ਵਿੱਚ ਕੋਈ ਨਾ ਕੋਈ ਅਕਸਰ ਕੋਈ ਮੀਨਿੰਗਫੁੱਲ ਗੱਲ ਹੋਣੀ ਚਾਹੀਦੀ ਹੈ ਵੀ ਇਹਦਾ ਐਂਡ ਆ ਹੈ। ਲੋਕ ਹੁਣ ਉਸ ਚੀਜ਼ ਤੋਂ ਮੁਤਾਸਰ ਨਹੀਂ, ਕੋਈ ਗੱਲ ਬਣੀ ਨਹੀਂ ਹੈ ਯਾਰ। ਚਲੋ ਆਪਾਂ ਐਂ ਕਰਦੇ ਹਾਂ, ਕਿਉਂਕਿ ਸਮਾਂ ਹੁਣ ਅੱਜ ਨਹੀਂ ਦਿੰਦਾ ਬਾਹਲੀ, ਪਰ ਨਾ ਜਾਂਦੇ ਜਾਂਦੇ ਕੋਈ ਵੀ ਆਪਣੀ ਪਸੰਦ ਦਾ ਗੀਤ ਆ ਜਿਹੜਾ, ਉਹਦੀਆਂ ਦੋ ਲਾਈਨਾਂ, ਚਾਰ ਸਤਰਾਂ, ਦਸ ਸਤਰਾਂ, ਜਿੰਨੀਆਂ ਵੀ ਤੁਹਾਡੇ ਚੇਤੇ ਦੇ ਵਿੱਚ ਆਉਂਦੀਆਂ, ਜਿਹੜਾ ਤੁਸੀਂ ਹੁਣੇ ਹੁਣੇ ਕੈਨੇਡਾ ਗਾ ਕੇ ਆਏ ਹੋ, ਉਹ ਸੁਣਾ ਦਿਓ। ਅਸੀਂ ਗਾਉਂਦੇ ਹਾਂ ਤੁਹਾਡੇ ਨਾਲ। ਵਾਹ, ਹਾਂ ਚਲੋ ਚਲੋ। ਵੇ ਬਾਬਾ, ਗੱਡੀ ਨੂੰ ਕੀ ਹੋ ਗਿਆ? ਕੀ ਦੱਸਾਂ ਕੁੜੀਏ, ਗੱਡੀ ਦਾ ਤਾਂ ਗੇਅਰ ਹੀ ਅੜ ਗਿਆ ਅੱਗੇ। ਬਾਬਾ ਵੇ ਕਲਾ ਮਰੋੜ, ਨਿਨਕੀਏ ਲਾ ਦੇ ਜ਼ੋਰ। ਬਾਬਾ ਵੇ ਕਲਾ ਮਰੋੜ, ਨਿਨਕੀਏ ਲਾ ਦੇ ਜ਼ੋਰ। ਬਾਬਾ ਮਾਰਨਾ ਦਾਬਾ ਨਹੀਂ ਤੇ ਹੋਜੂ ਖੂਨ ਖਰਾਬਾ, ਤੂੰ ਕਹਿੰਦਾ ਗੇਰ ਗੱਡੀ ਦਾ ਅੜ ਗਿਆ ਧੱਕਾ ਲਾਉਂਦੀ ਨੂੰ ਸਾ, ਚੜ ਗਿਆ ਵੇ ਕਲਾ ਮਰੋੜ। ਅੜੀਏ ਕਪਾ ਦੀਏ ਛੜੀਏ ਨੀ ਗੱਲ ਸੁਣ, ਅੜੀਏ ਕਪਾ ਦੀਏ ਛੜੀਏ ਨੀ ਗੱਲ ਸੁਣ, ਇਹ ਗੱਲ ਸੁਣ ਕੁਝ ਤੂੰ ਲਿਖੀਏ ਪੜ੍ਹੀਏ ਕੀ ਤੂੰ ਲਿਖੀ ਤੂੰ ਗੇਰ ਵਾਲੀਏ ਤੂੰ ਪੈਨ ਪੱਚਰ ਕੇ ਚੜ ਗਈ ਤੇ ਗੱਡੀ ਵਿੱਚ ਸੜਕ ਤੇ, ਗੱਡੀ ਵਿੱਚ ਸੜਕ ਤੇ ਅੜ ਗਈ ਨੀ ਲਾ ਦੇ ਜ਼ੋਰ। ਬਾਬਾ ਵੇ ਕਲਾ ਮਰੋੜ, ਲਿਖੀਏ ਲਾ ਦੇ ਜ਼ੋਰ। ਤੇਰੇ ਉਲਟੇ ਦਿਸਦੇ ਚਾਲੇ, ਤੈਨੂੰ ਕਰ ਦੂੰ ਪੁਲਿਸ ਹਵਾਲੇ, ਜਦੋਂ ਲਾਈ ਪੁਲਿਸ ਨੇ ਤੌਣੀ, ਤੇਰੀ ਅਕਲ ਟਿਕਾਣੇ ਆਉਣੀ, ਤੂੰ ਕਹਿੰਦਾ ਗੇਰ ਗੱਡੀ ਦਾ ਅੜ ਗਿਆ ਧੱਕਾ ਲਾਉਂਦੀ ਨੂੰ ਸਾ, ਚੜ ਗਿਆ ਵੇ ਕਲਾ ਮਰੋੜ।
ਵਾਹ ਬਹੁਤ ਮਜ਼ਾ ਆਇਆ ਤੁਹਾਡੇ ਨਾਲ ਗੀਤ ਗਾ ਕੇ ਥੈਂਕ ਯੂ ਸੋ ਨਾਈਸ ਆਫ ਯੂ ਥੈਂਕ ਯੂ ਵੈਰੀ ਮਚ ਮੇਰੇ ਖਿਆਲ ਤੁਸੀਂ ਨਾ ਸੱਟ ਤੋਂ ਪੀੜ ਮਨਾ ਰਹੇ ਹੋ ਤੁਹਾਡੇ ਸੱਟ ਲੱਗ ਗਈ ਪਿੱਛੇ ਜੇ ਇਸੇ ਕਰਕੇ ਤੁਹਾਡੀ ਸਿਹਤ ਦੇ ਉੱਤੇ ਕੋਈ ਅਸਰ ਹੈਗਾ ਬਾਹ ਦੁਖਦੀ ਮੇਰੇ ਤੇ ਬਾਤ ਜਦ ਡਿੱਗਿਆ ਬਾਤ ਹੀ ਤਾਂ ਸੱਟ ਲੱਗੀ ਜ਼ਿਆਦਾ ਉਹ ਹੀ ਮੈਂ ਸੱਟ ਦੀ ਤਾਂ ਗੱਲ ਕਰਦਾ ਲੱਤ ਗੋਡਾ ਲੱਗਿਆ ਇੱਕਾ ਹਾਂ ਜਾਣੇ ਜਾਂਦੇ ਨਾ ਕੇਦੀਪ ਸਾਹਿਬ ਦਿਹਾਤੀ ਪ੍ਰੋਗਰਾਮ ਦੇ ਬਾਰੇ ਕੋਈ ਛੋਟੀ ਵੱਡੀ ਜਾਣਕਾਰੀ ਦੇ ਦਿਓ ਯਾਰ ਮੇਰਾ ਵੀ ਹੈ ਕਿ ਦਿਹਾਤੀ ਹੁਣ ਮੈਨੂੰ ਯਾਦ ਨਹੀਂ ਆ ਰਿਹਾ ਹੁਣ ਅੱਛਾ ਬਾਈ ਬਾ ਤੁਹਾਡੇ ਨਾਲ ਗੱਲ ਕਰਕੇ ਸਾਨੂੰ ਬਹੁਤ ਚੰਗਾ ਲੱਗਿਆ ਬਹੁਤ ਕੁਝ ਜਾਣਨ ਨੂੰ ਮਿਲਿਆ ਤੇ ਬਹੁਤ ਹੀ ਜ਼ਿਆਦਾ ਅਸੀਂ ਦੋਵਾਂ ਨੇ ਇਸ ਚੀਜ਼ ਨੂੰ ਇੰਜੋਏ ਕੀਤਾ ਬਹੁਤ ਜ਼ਿਆਦਾ ਅਸੀਂ ਹੋਰ ਜਾਣਨਾ ਸੀ ਜੀ ਜੇਕਰ ਹਰ ਗੱਲ ਦਾ ਉਵੇਂ ਹੀ ਉੱਤਰ ਮਿਲਦਾ ਨਾ ਜੀ ਕਿਉਂਕਿ ਦੇਖੋ ਉਮਰ ਦੇ ਨਾਲ ਇਨਸਾਨ ਦੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੇਤੇ ਵਿਚੋਂ ਵਿਸਰ ਜਾਂਦੀਆਂ ਨੇ ਤਾਂ ਇਸ ਕਰਕੇ ਵੀ ਕੁਝ ਗੱਲਾਂ ਜਿਹੜੀਆਂ ਅਸੀਂ ਤੁਹਾਡੇ ਤੋਂ ਨਹੀਂ ਜਾਣ ਪਾਏ ਪਰ ਚਲੋ ਉਹ ਸਾਰੀਆਂ ਚੀਜ਼ਾਂ ਇੱਕ ਪਾਸੇ ਸਾਨੂੰ ਗੱਲਬਾਤ ਕਰਕੇ ਤੁਹਾਡੇ ਨਾਲ ਬੈਠ ਕੇ ਬਹੁਤ ਚੰਗਾ ਲੱਗਿਆ ਤੇ ਤੁਹਾਡੇ ਤੋਂ ਅਸੀਂ ਜ਼ਰੂਰ ਜਾਣਨਾ ਚਾਹੁੰਦੇ ਵੀ ਤੁਹਾਨੂੰ ਕਿਵੇਂ ਲੱਗਿਆ ਸਾਡੇ ਨਾਲ ਗੱਲ ਕਰਕੇ ਚੱਜ ਦਾ ਵਿਚਾਰ ਵਿੱਚ ਪ੍ਰਾਈਮ ਏਸ਼ੀਆ ਟੀਵੀ ਤੇ ਆ ਕੇ ਕੀ ਮਹਿਸੂਸ ਕਰ ਰਹੇ ਹੋ ਬਹੁਤ ਸ਼ਾਨਦਾਰ ਲੱਗਿਆ ਯੂ ਬੋਥ ਆਰ ਵੈਰੀ ਐਕਟਿਵ ਔਰ ਬੜਾ ਮਜ਼ਾ ਆਇਆ ਜਿੰਨੀਆਂ ਇੰਟਰਵਿਊਜ਼ ਕੀਤੀਆਂ ਉਹਨਾਂ ਨਾਲੋਂ 1000 ਟਾਈਮ ਬੈਟਰ ਸ਼ੁਕਰੀਆ ਜੀ ਤੁਸੀਂ ਦੋਨੇ ਜਣੇ ਐਕਟਿਵ ਹੋ ਔਰ ਕਮਾਲ ਬਹੁਤ ਸਵਾਲ ਜਵਾਬ ਤੁਹਾਡੇ ਕੈਰ ਔਰ ਬਾ ਮਤਲਬ ਸ਼ੁਕਰੀਆ ਜੀ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਸੋ ਫਿਲਹਾਲ ਦੇ ਲਈ ਪ੍ਰੋਗਰਾਮ ਨੂੰ ਆਪਾਂ ਇੱਥੇ ਹੀ ਸਮੇਟਦੇ ਹਾਂ ਜੀ ਆਪਣੀ ਪ੍ਰਤੀਕਿਰਿਆ ਸਾਡੇ ਤੱਕ ਜ਼ਰੂਰ ਪਹੁੰਚਾਇਓ ਯੂਟਿਊਬ ਦੇ ਜ਼ਰੀਏ ਫੇਸਬੁੱਕ ਦੇ ਜ਼ਰੀਏ ਜਾਂ ਫਿਰ ਵਟਸਐਪ 'ਤੇ ਜਾ ਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਫਿਲਹਾਲ ਦੇ ਲਈ ਸਾਨੂੰ ਤੇਰੇ ਨਾਲ ਦਿਓ ਇਜਾਜ਼ਤ ਦੁਬਾਰਾ ਰੱਬ ਨੇ ਚਾਹਿਆ ਤਾਂ ਇੱਕ ਵਾਰ ਫਿਰ ਤੋਂ ਤੁਹਾਡੇ ਵਿਹੜੇ ਦੇ ਵਿੱਚ ਜ਼ਰੂਰ ਆਵਾਂਗੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ ਅਤੇ ਅਸੀਂ ਹੁਣ ਚੱਲਦੇ ਹਾਂ ਸਤਿ ਸ਼੍ਰੀ ਅਕਾਲ ਜੀ ਤੁਸੀਂ ਵੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ ਤੁਹਾਡਾ ਆਪਣਾ ਤੁਹਾਡੇ ਲਈ ਹਾਜ਼ਰ ਹੈ ਜੱਜ ਦਾ ਵਿਚਾਰ।